ਸੰਤਾਲੀ ਤੂੰ ਪਹਿਲੇ ਕਾਨੂਆ ਆਪਣਾ ਕਾਨੂਆ ਉੱਠ ਕੇ ਫਿਰ ਉਹ ਟੁਰ ਗਏ ਸੋ? ਇਹ 6 ਮਹੀਨੇ ਜੀ ਮੇਰਾ ਬਾਲ ਕਾਨੂਆ ਰਹਿੰਦਾ ਸੀ। ਅੱਛਾ, ਤੇ 6 ਮਹੀਨੇ ਫਿਰ ਉਹ ਚ ਰਹਿੰਦਾ ਸੀ ਕਿਉਂਕਿ ਇਹ ਕਰਦਾ ਵਪਾਰ ਮੇਰਾ ਪਿਓ। ਅੱਛਾ, ਤੁਹਾਨੂੰ ਦੱਸਿਆ ਕਿ ਫਿਰ ਉਹ ਚੋ ਜੀ ਜ਼ਮੀਨ ਜਿਹੜੀ ਹੜ ਪੈਂਦਾ ਸੀ ਭਾਲ ਜੀ ਪੈ ਜਾਂਦਾ, ਮੇਰਾ ਜ਼ਮੀਨ ਸੀ ਜੀ ਜੀ, ਇੱਥੇ ਹਰ ਫਸਲ ਹੁੰਦੀ ਸੀ। ਅੱਛਾ, ਸ਼ਕਰ ਕੰਦੀ, ਮਕਈ, ਕਣਕ, ਚਣੇ, ਕਪਾਹ, ਅੱਛਾ ਹਰ ਕਿਸਮ ਦਾ ਫਸਲ ਹੁੰਦਾ ਸੀ। ਠੀਕ ਹੈ। ਜਾਮ ਦੇ ਪਿੰਡ ਜਿਹੜੇ ਕਾਹਨੂੰ ਆਉਂਦੇ ਸੀ ਨਾ, ਅੱਛਾ ਉਹ ਕੁਛ ਮੈਨੂੰ ਯਾਦ ਦਿੰਦਾ ਜੀ ਜੀ, ਕੋਟਲੀ, ਚੱਕ, ਜਾਦੂਪੁਰਾ, ਠੀਕ ਹੈ, ਹਰਚੋਵਾਲ, ਜਾਗੋਵਾਲ, ਜਲਾਲਪੁਰ, ਦਸਹਰਾ ਨਿਸ਼ਾਨ ਦੀ ਸ਼ਕਲ ਬਣ ਕੇ ਨਾ। ਅੱਛਾ, ਉਹ ਬਾਂਸਾਂ ਦੇ ਉੱਤੇ ਬਾਂਸ ਭਰੇ ਬੜੇ ਉੱਚੇ ਤੇ ਉੱਤੇ ਮੂੰਹ ਸ਼ਕਲ ਬਣਾਈ ਬੰਦੇ ਦੀ, ਕਾਂਟੇ ਜਿਹਾ ਪਾਇਆ ਝੰਜ ਕਰਕੇ, ਉਹ 4 ਮੀਲ ਤੋਂ ਵੀਰ ਜੀ ਏਡਾ ਵੱਡਾ ਆਪਣਾ ਦਸਹਰਾ ਬਣਾਉਂਦੇ ਸੀ ਕਿ 4 ਮੀਲਾਂ ਤੋਂ ਦਿਸਦਾ ਸੀ। ਅੱਛਾ, ਤੇ ਜੋ ਸਿੱਖ ਬਾਰਾ ਬੜਾ ਸੀ ਕਸਬਾ ਕਾਹਨੂੰ ਮਾਨ ਦੇ ਦੁਆਲੇ ਨਾ, ਦੁਆਲੇ ਪਿੰਡ ਜਿਹੜੇ ਸੀ ਸਿੱਖ ਬੜੇ ਸੀ। ਰਿਆਤ ਕਰਦੇ ਸੀ, ਮਜਿਸਾਂ ਕਰਾਉਂਦੇ ਸੀ। ਅੱਛਾ, ਹਾਂਜੀ, ਅੱਛਾ ਸ਼ੀਆ ਵੀ ਆਇਆ ਸਨ? ਹਾਂ, ਠੀਕ ਹੈ, ਰਿਆਤਾਂ ਕਰਦੇ ਸੀ, ਮਤਲਬ ਸ਼ਦੀਪ ਘੋੜਾ ਜੀ ਨੂੰ ਕਹਿੰਦੇ ਨੇ ਜੀ ਜੀ ਜੀ, ਉਹ ਵੀ ਕਰਦੇ ਸੀ, ਮਾਤਮਦਾਰੀ ਵੀ ਹੁੰਦੀ ਸੀ। ਅੱਛਾ, ਤੇ ਸਾਰੇ ਕਾਹਨੂੰ ਆਉਂਦੇ ਬਾਜ਼ਾਰਾਂ ਚ ਫੇਰਦਾ ਸੀ, ਇਹਦੇ ਵੀ ਘਰ ਹੀ ਰਹਿੰਦਾ ਸੀ। ਕਿਹੜੀ? ਦਰਿਆ ਬਿਆਸਾ ਤੇ। ਜੀ ਜੀ ਜੀ, ਬਿਲਕੁਲ, ਮੈਂ ਸੁਣਿਆ ਪਿੰਡ ਦਾ ਨਾਂ। ਅੱਛਾ, ਕਿਹੜੀ ਬਿਆਸਾ ਤੇ ਉੱਥੇ ਸੀ ਜੈਲਦਾਰ, ਉਹਦੇ ਸਿਰ ਤੇ ਆ ਕੇ ਨਾ ਤੇ ਲੰਬ ਆ ਕੇ ਲੋਕੀ ਦਰਿਆ ਪਾਰੋ ਨੀ ਤੇ ਤੰਬੂ ਲਾਏ ਬੈਠੇ, ਉਹਨੇ ਖਰਾਸ ਜੋੜ ਛੱਡਿਆ ਜੀ, 24 ਘੰਟੇ ਖਰਾਸ ਚੱਲਦਾ ਰਹਿਣਾ ਤੇ ਰੋਟੀ ਖਾਈ ਜਾਣ ਲਾ ਕੇ ਗੱਲ, ਇਹ ਝੋਹਾ ਜਿਹੜਾ ਗੋਲੇ ਦਾ ਇਹ ਨੀ ਮੁੱਕਣਾ, ਇਹ ਰਫਲ ਮੇਰੀ ਨਹੀਂ ਟੁੱਟਣੀ। ਜਿਹਦੇ ਵਿਚ ਮੈਂ ਤੁਹਾਨੂੰ ਦੱਸਦਾ ਕਿ ਮੈਂ ਝੂਠੇ ਮਰਛੇ ਤੇ ਬੈਠਾ, ਦੋ ਟੀਮਾਂ ਸੀ ਸੋਨੇ ਦੀਆਂ, ਇੱਕ ਲੌਂਗ ਪਾਣੀ ਬੁੜੀਆਂ, ਉਹਨੇ ਸਾਡੀ ਮਾਂ ਨੇ ਕਦੀ ਨਹੀਂ ਪਾਇਆ, ਉਹ ਟੂਬ ਦੀ ਸ਼ਕਲਾਂ ਬਣਾਇਆ ਸੀ, ਐਡਾ ਪਤਾ 5 ਤੋਲਿਆਂ ਦਾ ਜਾਂ 2 ਤੋਲੇ ਜਾਂ 1 ਤੋਲੇ ਦਾ ਸੀ, ਇੱਕ ਇਨਾਮ ਪਿੱਪਲ ਦਾ ਪੱਤਾ ਹੁੰਦਾ ਨਾ ਜੀ ਜੀ, ਇਹਦੀ ਸ਼ਕਲ ਦਾ ਸੀ। ਅੱਛਾ, ਇਹ ਦੋ ਟੂਬਾਂ ਮੈਂ ਵੇਖੀਆਂ ਸੋਨੇ ਦੀਆਂ, ਬਾਕੀ ਸਾਰੀ ਚਾਂਦੀ ਸੀ। ਜਿਹੜੀ ਮੈਂ ਹਕੀਕਤ ਨਾ ਇਹ ਮਰਛੇ ਤੇ ਬੈਠਾ ਨਾ, ਪੂਰੀ ਗੱਲ ਪੂਰਾ ਪਤਾ ਮੈਨੂੰ ਹੋਸ਼ ਹੈ ਜੀ ਜੀ ਜੀ, ਇਹ ਜਿਹੜੇ ਸਾਡੇ ਸੀ ਨਾ ਲੋਕ ਕਾਫਲੇ ਵਾਲੇ, ਇਹ ਜਾਣ ਕੇ ਤੂਤ ਭਰੂ ਭਰੂ ਕੇ ਨਾ, ਅੱਛਾ ਕੂਲੇ ਕੂਲੇ ਪੱਤਰ ਧਰੂ ਧਰੂ ਕੇ ਅਵਾਲ ਬਾਲ ਕੇ ਖਾਣ, ਬੱਲਾਂ ਦੀਆਂ ਤੋੜੀਆਂ ਹੁੰਦੀਆਂ ਨਾ, ਤੋੜੀਆਂ ਬੱਲਾਂ ਵਾਲੀਆਂ, ਉਹ ਕੂਲੀਆਂ ਕੂਲੀਆਂ ਡੰਡੀਆਂ ਲਿਆ ਲਿਆ ਕੇ ਨਾ, ਕੁਤਰ ਕੁਤਰ ਕੇ ਅਬਾਲ ਬਾਲ ਕੇ ਉਹ ਖਾਣ। ਤੇ ਆਵਾਜ਼ ਦਿੰਦੇ ਫਿਰ ਵਾਸਤਾ ਰੱਬ ਦਾ, 5 ਰੁਪਈਏ ਲੈ ਲਓ, 1 ਰੋਟੀ ਦੇ ਦਿਓ, ਵਾਸਤਾ ਰੱਬ ਦਾ, ਮੁਸਲਮਾਨ ਜਿਹੜੇ ਸਾਡੇ, ਵਾਸਤਾ ਰੱਬ ਦਾ, 1 ਰੋਟੀ ਦੇ ਦਿਓ ਤੇ 5 ਰੁਪਈਏ ਲੈ ਲਓ, ਉਹਦੀ ਵੀ ਨਹੀਂ ਰੋਟੀ ਕਿੱਥੇ ਹੋਵੇ। 2 ਪੁੱਤਰ ਮੇਰੇ, ਮੈਂ ਟੋਕਰੀ ਵਾਹ ਗਏ ਵਕਤ ਤੋਂ ਚੰਗਾ ਸੀ, ਸਿਆਲਕੋਟ ਫਰੂਟ ਵੇਚਣਾ, ਸਬਜ਼ੀ ਵੇਚਣੀ, 12-12 ਪੜਾਏ ਟੋਕਰੀ ਵਾਹ ਕੇ। ਇਹ ਪਿੰਡ ਦੇ ਲੋਕ ਜਿਹੜੇ ਜੱਟ ਨੇ ਇਹ ਮੰਨ ਗਏ, ਸ਼ਹਿਰ ਸਿਆਲਕੋਟ ਦੇ ਲੋਕ ਜਿਹੜੇ ਉਹ ਮੰਨ ਗਏ, ਇੰਨਾ ਕੁ ਵਜਨ ਮੈਂ ਚੁੱਕਣਾ। ਉਹ ਲੋਕ ਕਹਿੰਦੇ ਤੇਰੇ ਜਵਾਨ ਸੀ ਨਾ ਸ਼ਹਿਰ ਦੇ, ਕਹਿੰਦੇ ਤੇਰੇ ਲੱਕ ਵਿੱਚ ਤਾਂ ਧੌਲ ਜੀ ਸਰ ਗਏ ਨੇ, ਇੰਨਾ ਵਜਨ ਕਿਸ ਤਰ੍ਹਾਂ ਚੁੱਕਦਾ। ਕਿਤੇ ਕਿਤੇ ਨਾਂ ਤੇ ਬੋਲਿਆ ਜਾਂਦਾ ਸੀ ਖੂਹ ਇਸ ਗੰਜਾਣੀ ਪਿੰਡ ਦੇ ਵਿਚ, ਤੁਹਾਨੂੰ ਕੁਝ ਇੱਥੇ ਬਾਬੇ ਵਾਲਾ, ਦਰਬਾਰ ਦੇ ਕੋਲ ਦਰਸ਼ਨ ਵਾਲਾ, ਅੱਛਾ ਇਹ ਸਦੋਵਾਣਾ, ਇਹ ਬਿਦੂਵਾਣਾ, ਵਾਹ ਜੀ ਵਾਹ, ਹਾਂਜੀ ਉਹ ਡਾਸਕਿਆਂ ਵਾਲਾ, ਅੱਛਾ ਉਹ ਵੱਡਾ ਖੂਹ, ਹਾਂਜੀ। ਅਸਲਾਮੋ ਅਲੈਕੁਮ, ਸਤਿ ਸ੍ਰੀ ਅਕਾਲ, ਪ੍ਰਣਾਮ ਦੋਸਤੋ, ਮੈਂ ਤੁਹਾਡਾ ਆਪਣਾ ਬੇਲੀ ਮਿੱਤਰ ਖਾਦਮ ਹੁਸੈਨ ਅੱਜ ਇੱਕ ਨਵੀਂ ਕਹਾਣੀ ਦੇ ਨਾਲ ਸਾਂਝਾ ਪੰਜਾਬ ਦੀ ਟੀਮ ਪਹੁੰਚੀ ਹੈ ਜੀ ਪਿੰਡ ਗੰਜਿਆਂਵਾਲੀ। ਇਸ ਪਿੰਡ ਦਾ ਜ਼ਿਲ੍ਹਾ ਸਿਆਲਕੋਟ ਤੇ ਤਹਿਸੀਲ ਵੀ ਸਿਆਲਕੋਟ, ਤੇ ਮੈਂ ਤੁਹਾਨੂੰ ਇਸ ਵੇਲੇ ਪਿੰਡ ਗੰਜਿਆਂਵਾਲੀ ਦਾ ਵਿਊ ਦਿਖਾ ਰਿਹਾ, ਤੇ ਅੱਜ ਅਸੀਂ ਇੱਥੇ ਗੱਲਬਾਤ ਕਰਾਂਗੇ ਬਾਬਾ ਜੀ ਮੁਹੰਮਦ ਅਸ਼ਰਫ ਸਾਹਿਬ ਨਾਲ, ਜਿਨ੍ਹਾਂ ਦਾ ਪੁਰਾਣਾ ਪਿੰਡ ਕਾਹਨੂਆਲੀ ਸੀ ਤੇ ਫਿਰ ਉਹ ਚੇਚੀ ਡਿਸਟ੍ਰਿਕਟ ਗੁਰਦਾਸਪੁਰ, ਤੇ ਚੜ੍ਹਦੇ ਪੰਜਾਬ ਵੱਲੋਂ ਵੀ ਸਰਦਾਰ ਤਰਸੇਮ ਸਿੰਘ ਤਰਾਨਾ ਜੀ ਨੇ ਇੱਕ ਬਜ਼ੁਰਗਾਂ ਦਾ ਇੰਟਰੋ ਕੀਤਾ ਸੀ, ਜਿਨ੍ਹਾਂ ਦਾ ਨਾਂ ਬਾਬਾ ਜੀ ਦੇਸ਼ ਰਾਜ ਬਾਵਾ ਸੀ। 47 ਵੇਲੇ ਉਹਨਾਂ ਦੇ ਬਜ਼ੁਰਗ ਇਸ ਪਿੰਡ ਤੋਂ ਉੱਠ ਕੇ ਗਏ ਸਨ, ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਸਾਨੂੰ ਜੱਦੀ ਬਜ਼ੁਰਗ ਇੱਥੇ ਨਹੀਂ ਮਿਲ ਸਕੇ,
ਤੇ ਜੇਕਰ ਕੋਈ ਇੱਕ ਦੋ ਹੈ ਸਨ ਤੇ ਉਹ ਸਾਨੂੰ ਪਿੰਡ ਨਹੀਂ ਮਿਲ ਸਕੇ, ਕਿਤੇ ਅੱਗੇ ਪਿੱਛੇ ਗਏ ਸਨ। ਤੇ ਇਸ ਪੁਲ ਤੋਂ ਪਾਰ ਜੀ, ਇਸ ਸੜਕ ਤੋਂ ਪਾਰ ਪਿੰਡ ਸੌ ਵਾਲਾ ਬੜਾ ਹੀ ਮਸ਼ਹੂਰ ਤੇ ਮਰੂਫ ਗੰਜਿਆ ਦੀ ਪਿੰਡ ਨੂੰ ਜਿਹੜਾ ਕਰੀਬ ਤਰੀਨ ਸਿਟੀ ਲੱਗਦੀ ਹੈ, ਜਿਹੜਾ ਸ਼ਹਿਰ ਲੱਗਦਾ, ਉਹ ਜੀ ਸਮੜਿਆਲ ਸਿਟੀ ਹੈ। ਇੱਥੋਂ ਕੋਈ 3 ਜਾਂ 2.5 ਕਿਲੋਮੀਟਰ ਦੇ ਫਾਸਲੇ ਤੇ। ਆਓ ਜੀ ਫਿਰ ਬਾਬਾ ਜੀ ਤੋਂ ਪੁੱਛਦੇ ਹਾਂ ਕੀ ਕੁਝ ਜਾਣਦੇ ਨੇ ਆਪਣੇ ਸਫ਼ਰ ਬਾਰੇ ਤੇ ਇਸ ਗੰਜਿਆ ਵਾਲੀ ਪਿੰਡ ਦੇ ਬਾਰੇ, ਉਹਨਾਂ ਨੇ ਆ ਕੇ ਕੀ ਕੁਝ ਬਜ਼ੁਰਗਾਂ ਕੋਲ ਸੁਣਿਆ। ਸਲਾਮ ਅਲੈਕਮ। ਵਾਲੇਕਮ ਸਲਾਮ, ਕੀ ਹਾਲ ਹੈ ਬਾਬਾ ਜੀ? ਠੀਕ ਹੋ? ਖੈਰ ਹੈ। ਕੀ ਨਾਂ ਜੀ ਆਪਣਾ? ਮੁਹੰਮਦ ਅਸ਼ਰਫ। ਮੁਹੰਮਦ ਅਸ਼ਰਫ, ਤੁਹਾਡੇ ਵਾਲਾ ਸਾਹਿਬ ਦਾ ਨਾਂ? ਅੱਲਾ ਬਖਸ਼। ਅੱਲਾ ਬਖਸ਼। ਤੇ ਬਾਬੇ ਦਾ ਨਾਂ ਕੀ ਸੀ? ਦਾਦੇ ਦਾ? ਗੁਲਾਬ। ਗੁਲਾਬ, ਠੀਕ ਹੈ। ਅੱਛਾ ਬਾਬਾ ਜੀ, ਤੁਸੀਂ 47 ਤੋਂ ਪਹਿਲੇ ਤੁਸੀਂ ਰਹਿੰਦੇ ਸੋ ਹਿੰਦੁਸਤਾਨ ਦੇ ਵਿੱਚ, ਤੇ ਆਪਣਾ ਪਿਛਲੇ ਇਲਾਕੇ ਬਾਰੇ ਸਾਨੂੰ ਦੱਸੋ, ਤਹਿਸੀਲ ਤੇ ਜ਼ਿਲ੍ਹਾ ਤੇ ਪਿੰਡ ਕਿਹੜਾ ਸੀ? ਇੰਡੀਆ ਆਏ ਆ ਨਾ, ਹਾਂ, ਉਸ ਵਕਤ ਜੀ ਪਿੰਡ ਫੇਰੇ ਜੇ ਚੀਜ਼ ਮੈਂ ਆਪਣੇ ਬਾਪ ਰਹਿੰਦਾ ਤੇ ਮੇਰਾ ਬਾਪ ਕਾਹਨੂੰ ਆਉਣਾ ਸੀ ਨਾ, ਜਿਹੜੇ ਨਿਕਲੇ ਆ ਨਾ, ਜਿਵੇਂ ਨਸ ਭੱਜ ਹੋਈ ਹੈ ਜੀ ਜੀ, ਉਸ ਟਾਈਮ ਅਸੀਂ ਫੇਰੋ ਚੇਚੀ ਸੀ। ਫੇਰੋ ਚੇਚੀ ਸ਼ਾਮ ਦਾ ਬੱਕਰ ਸੀ। ਫੇਰੋ ਚੇਚੀ ਦਾ ਤਹਿਸੀਲ ਤੇ ਜ਼ਿਲ੍ਹਾ ਗੁਰਦਾਸਪੁਰ ਸੀ? ਤਹਿਸੀਲ ਵਾ ਜ਼ਿਲ੍ਹਾ ਗੁਰਦਾਸਪੁਰ। ਅੱਛਾ, ਫੇਰੋ ਚੇਚੀ ਬਾਬਾ ਜੀ ਕਿਸ ਤਰ੍ਹਾਂ ਦਾ ਪਿੰਡ ਸੀ, ਕਿੱਡਾ ਕੁ ਵੱਡਾ ਪਿੰਡ ਸੀ, ਪਿੰਡ ਬਾਰੇ ਦੱਸੋ ਸਾਨੂੰ। ਉਹਦੇ ਵਿਚ ਜੀ ਉਹਦੇ ਇੰਨੇ ਕੁ ਕਸਬਾ ਇੰਨਾ ਸੀ, ਮਤਲਬ ਕੋਈ ਮੇਰਾ ਪਿਓ ਦੇ ਕੋਈ 150 ਮਕਾਨ ਸੀ। ਅੱਛਾ, ਜਿਹਦੇ ਵਿਚ ਗੁਜਰਾਂ ਦੀ ਰਿਹਾਇਸ਼ ਸੀ, ਗੁਜਰ। ਅੱਛਾ, ਰਾਈ, ਰਾਜਪੂਤ, ਸਾਡੀ ਕੌਮ ਜਿਹੜੀ ਸੀ, 20-22 ਘਰ ਇਹਨਾਂ ਦੇ, ਠੀਕ ਹੈ। ਉਹ ਜਿਹੜੇ ਪਾਣੀ ਭਰਦੇ ਨਲਕੇ ਨਹੀਂ ਸੁਣਦੇ, ਉਹਨੂੰ ਕਹਿੰਦੇ ਸੀ ਝੀਰ। ਅੱਛਾ, ਇਹ ਵੀ ਸੀ, ਸੁਨਿਆਰੇ ਵੀ ਸੀ। ਅੱਛਾ, ਬਦੋਂ ਵੀ ਸੀ। ਵਾਹ ਜੀ ਵਾਹ। ਉਹ ਅਜੇ ਵੀ ਕੁਛ ਘਰ ਸਿੱਖਾਂ ਦੇ, ਦੋ ਤਿੰਨ ਘਰ ਸਿੱਖਾਂ ਦੇ, ਬਾਕੀ ਸਾਰੇ ਮੁਸਲਮਾਨ ਸਨ। ਅੱਛਾ, ਤੁਸੀਂ ਕਾਹਨੂੰਵਾਲ ਦਾ ਵੀ ਜ਼ਿਕਰ ਕੀਤਾ? ਹਾਂ, ਕਾਹਨੂੰ, ਕਿਉਂ ਮੈਂ ਤੁਹਾਨੂੰ ਦੱਸਿਆ ਨਾ ਕਿ ਤੁਸੀਂ 47 ਤੋਂ ਪਹਿਲੇ ਕਾਹਨੂੰਵਾਲ, ਆਪਣਾ ਕਾਹਨੂੰਵਾਲ ਤੋਂ ਉੱਠ ਕੇ ਫਿਰ ਉਹ ਟੁਰ ਗਏ ਸੋ? ਇਹ 6 ਮਹੀਨੇ ਮੇਰਾ ਬਾਬਾ ਕਾਹਨੂੰਵਾਲ ਰਹਿੰਦਾ ਸੀ। ਅੱਛਾ, ਤੇ 6 ਮਹੀਨੇ ਫਿਰ ਚੇਚ ਰਹਿੰਦਾ ਸੀ, ਕਿਉਂਕਿ ਇਹ ਕਰਦਾ ਵਪਾਰ ਮੇਰਾ ਪਿਓ। ਅੱਛਾ, ਤੁਹਾਨੂੰ ਦੱਸਿਆ ਕਿ ਫਿਰ ਉਹ ਜੀ ਜ਼ਮੀਨ ਜਿਹੜੀ ਨਾ ਹੜ ਪੈਂਦਾ ਸੀ, ਭਾਲ ਜੀ ਪੈ ਜਾਂਦਾ, ਮੇਰਾ ਜ਼ਮੀਨ ਸੀ ਜੀ ਜੀ, ਇੱਥੇ ਹਰ ਫਸਲ ਹੁੰਦੀ ਸੀ। ਅੱਛਾ, ਸ਼ਕਰ ਕੰਦੀ, ਮਕਈ, ਕਣਕ, ਚਣੇ, ਕਪਾਹ, ਅੱਛਾ, ਹਰ ਕਿਸਮ ਦਾ ਫਸਲ ਹੁੰਦਾ ਸੀ। ਠੀਕ ਹੈ, ਸਹੀ ਸਹੀ, ਮਤਲਬ ਫਸਲ ਦੀ ਫਸਲ ਤੁਹਾਡੇ ਜਿਹੜੇ ਫਾਦਰ ਜੀ ਸਨ ਵਾਲ ਸਾਹਿਬ, ਉਹ ਪਿੰਡ ਬਦਲ ਲੈਂਦੇ ਸਨ, ਯਾਨੀ ਕਿ 6 ਮਹੀਨੇ ਕੰਨ ਵਾਲੀ ਟੁਰ ਜਾਣਾ, 6 ਮਹੀਨੇ ਉਹ ਤੁਹਾਨੂੰ ਦੱਸਿਆ ਨਾ ਕਿ ਇੱਥੇ ਮੇਰਾ ਬਾਪ ਕਰਦਾ ਸੀ, ਵਪਾਰ ਕਰਦੇ ਸੀ, ਸ਼ੁਕਰ ਕੰਦੀ ਮੁੱਲ ਲੈ ਖਰੀਦਾਂ ਉਂਝ ਮਿਲਾ ਲੈਂਦੇ ਸੀ। ਅੱਛਾ, ਜਿਹੜਾ ਕਸਬਾ ਕਾਹਨੂੰਵਾਲ ਸੀ ਨਾ ਜੀ ਜੀ, ਇੱਥੇ ਬਾਗ ਲੈਂਦੇ ਸੀ, ਅੰਬਾਂ ਦੇ ਬਾਗ, ਅੰਬਾਂ ਦੇ ਬਾਗ ਲੈਣੇ, ਖਰਬੂਜੇ ਦਵਾਣੇ ਲੈਣੇ, ਸਹੀ, ਤੇ ਇਹ ਫਿਰ 6 ਮਹੀਨੇ ਜਿਹੜੀਆਂ ਗਰਮੀਆਂ ਸੀ ਨਾ, ਇਹ ਕਸਬਾ ਕਾਹਨੂੰ ਚ ਕੱਟਦੇ ਸੀ, ਸਰਦੀਆਂ ਜਿਹੜੀਆਂ ਫਿਰ ਚੇਚ ਕੱਟਦੇ ਸੀ। ਸਹੀ। ਅੱਛਾ ਬਾਬਾ ਜੀ, ਕਿਸ ਤਰ੍ਹਾਂ ਦਾ ਸਲੂਕ ਸੀ ਉਸ ਵੇਲੇ 47 ਤੋਂ ਪਹਿਲੇ ਪਿੰਡ ਦੇ ਵਿਚ? ਬੜਾ ਸੋਹਣਾ, ਤੁਸੀਂ ਦੱਸਿਆ ਕਿ ਸਾਡੇ ਬਾਜੀ ਨੇ ਰਾਜਪੂਤ ਬਰਾਦਰੀ ਦੇ 22-24 ਘਰ ਸਨ, ਬਾਕੀ ਝੀਰਾਂ ਦੇ ਘਰ ਸਨ, ਹੋਰ ਦੂਸਰੀਆਂ ਗੁਜਰਾਂ ਦੇ ਸੀ, ਗੁਜਰਾਂ ਦੇ ਘਰ ਸਨ, ਰਾਈਆਂ ਦੇ ਸੀ, ਸੁਨਿਆਰਿਆਂ ਦੇ ਸੀ, ਅੱਛਾ, ਬਦੋਂ ਸੀ, ਠੀਕ ਹੈ, ਹਕੂਮਾਂ ਹੁੰਦੀਆਂ ਨਾ ਜੀ ਜੀ ਜੀ, ਆਪਸ ਦੇ ਵਿਚ ਕੋਈ ਲੜਾਈ ਤੇ ਨਹੀਂ ਨਾ? ਅੱਛਾ, ਬਹੁਤ ਅੱਛੇ, ਬੜੇ ਅੱਛੇ ਦਿਨ ਗੁਜਰਦੇ ਸੀ, ਇੰਜ ਦੇ ਸੀ ਪਿਆਰ, ਸ਼ਾਮ ਨੂੰ ਬਹਿ ਕੇ ਨਾ ਇੱਕ ਜਗ੍ਹਾ ਰੋਟੀ ਖਾਂਦੇ ਸੀ, ਇੱਕ ਜਗ੍ਹਾ ਹੁੱਕਾ ਪੀਂਦੇ ਸੀ, ਕੋਈ ਝਗੜਾ ਨਹੀਂ, ਕੋਈ ਪਸਾਦ ਨਹੀਂ, ਪਿਆਰ ਬੜਾ ਸੀ। ਠੀਕ ਠੀਕ, ਤੇ ਨੰਬਰਦਾਰ ਦਾ ਨਾਂ ਦੱਸੋ? ਫਜ਼ਲ ਅਹਿਮਦ। ਫਜ਼ਲ ਅਹਿਮਦ, ਠੀਕ ਹੈ, ਫਿਰ ਚੇਚੀ ਦਾ ਫਜ਼ਲ ਅਹਿਮਦ ਨੰਬਰਦਾਰ ਗੁਜਰ। ਅੱਛਾ, ਗੁਜਰ ਸੀ, ਠੀਕ ਹੈ, ਤੇ ਵਾਵਾ ਦਬਕੇ ਵਾਲਾ ਬੰਦਾ ਸੀ? ਹਾਂ, ਚੰਗਾ ਬੜਾ, ਬਚ ਗਿਆ ਜਾਣਾ ਸੀ। ਅੱਛਾ, ਬਚ ਗਿਆ ਸੀ ਨੰਬਰ, ਤੇ ਠੀਕ ਠਾਕ ਸਲੂਕ ਸੀ ਤੁਹਾਡੇ ਨਾਲ ਅੱਗੇ ਪਿੱਛੇ? ਸਲੂਕ ਸਾਰਿਆਂ ਨਾਲ, ਤੁਹਾਨੂੰ ਦੱਸਿਆ ਕਿ ਰੋਟੀ ਇੱਕ ਜਗ੍ਹਾ ਮੈਂ ਖਾਂਦੀ ਸੀ। ਠੀਕ ਠੀਕ, ਸਾਰੀਆਂ ਬਰਾਦਰੀਆਂ, ਸਹੀ, ਕੋਈ ਫੱਡੇ ਬਾਜੀ ਨਹੀਂ ਸੀ, ਕੋਈ ਵੈਰ ਨਹੀਂ ਸੀ, ਜੇ ਇੱਕ ਬੰਦੇ ਦਾ ਮਤਲਬ ਬੰਦਾ ਫੌਤ ਹੋ ਜਾਂਦਾ ਸੀ ਨਾ, ਅੱਛਾ, ਤੇ ਉਹ ਇਹ ਆਉਂਦੇ ਸੀ ਵੀ ਘਰਦਿਆਂ ਨੂੰ ਤੇ ਬਣ ਗਈ ਹੈ, ਉਹ ਸਾਰਾ ਕੰਮ ਜਿਹੜੇ ਨੇ ਦੂਸਰੇ ਘਰ ਵਾਲੇ ਸਾਂਭ ਲੈਂਦੇ ਸੀ, ਕਵਰ ਕੱਢਣੀ, ਸਭ ਕਰਨਾ, ਸਭ ਕੁਝ ਕਰਨਾ ਕਰਾਉਣਾ, ਤੇ 1.25 ਮਹੀਨੇ ਤੱਕ ਬਹਿਣਾ ਵੀ, ਪਿਆਰ ਸਾਰਾ। ਅੱਛਾ, ਉਹ ਤੇ ਪੁੱਛਿਆ ਜੀ ਕੋਈ ਕਵਰ ਤੇ ਨੀ ਕੁਝ ਆਉਂਦਾ ਕਿਹਦੇ ਘਰ, ਹੁਣ ਤੇ ਮੈਂ ਤੁਹਾਨੂੰ ਦੱਸਦਾ ਕਿਹਦੇ ਘਰ ਫਾਤਿਆ ਨੀ ਆਖਣ ਕੁਝ ਆਉਂਦਾ, ਸਹੀ ਬਾਤ, ਪਿੱਛੇ ਕੀ ਗੱਲ ਦੱਸਦਾ, 1.25 ਮਹੀਨੇ ਤੱਕ ਰਾਤ ਦਿਨੇ
ਰੋਟੀ ਉਹ ਪਕਾਓ ਪਕਾਓ ਉਦੋਂ ਬਾਬਾ ਜੀ ਦੁੱਖ ਵੰਡ ਲੈਂਦੇ ਸਨ ਲੋਕ ਬੜਾ ਨੀ ਬੜਾ ਬੜਾ ਦਰਦ ਵੰਡਦੇ ਸਨ ਹੁਣ ਕੋਈ ਨਹੀਂ ਹੁਣ ਕੋਈ ਉਹ ਗੱਲਾਂ ਵਾਕਈ ਨਹੀਂ ਰਹੀਆਂ ਉਹ ਮੁੱਕ ਗਈਆਂ ਸਹੀ ਸਹੀ ਕਿੰਨੇ ਖੂਹ ਸਨ ਪਿੰਡ ਚ ਖੂਹ ਨੇ ਜੀ ਉਹ ਬਰਾਨੀ ਜ਼ਮੀਨ ਚ ਅੱਛਾ ਬਰਾਨੀ ਤੇ ਜਿਹੜਾ ਪਾਣੀ ਪੀਂਦੇ ਪੂੰਦੇ ਸੋ ਉਹ ਖੂਹੀਆਂ ਵੀ ਪੀਂਦੇ ਸੀ ਅੱਛਾ ਇਹ ਚੀਰ ਹੁੰਦਾ ਨਾ ਚੀਰ ਸੀ ਹਾਂ ਹਾਂ ਉਹ ਫਿਰ ਚੇਚੀ ਦੇ ਜਿਹੜੀ ਮਸਜਿਦ ਸੀ ਨਾ ਜੀ ਮਸਜਿਦ ਦੇ ਨਾਲ ਸੀ ਖੂਹੀ ਅੱਛਾ ਉਥੋਂ ਪਾਣੀ ਭਰਦੇ ਜੀ ਹਾਂ ਚੀਰ ਮਸ਼ਕਾਂ ਨਾਲ ਸਹੀ ਹੈ ਤੂੰ ਸਾਰੇ ਪਿੰਡ ਚ ਦੇਣੀ ਨਲਕਾ ਕੋਈ ਨੀ ਘਰੋ ਕਰੀ ਦੇਣਾ ਘਰੋ ਕਰੀ ਉਹਨੇ ਦੇਣਾ ਸੇਬ ਰੱਖੀ ਸੀ ਛੇ ਛੇ ਮਹੀਨੇ ਬਾਅਦ ਦਾਣੇ ਲੈਂਦੇ ਸੀ ਅੱਛਾ ਅੱਛਾ ਗੁਜਰਾਂ ਦੇ ਜੱਟਾਂ ਦੇ ਸਾਡਿਆਂ ਘਰਾਂ ਚ ਪਾਣੀ ਦੇਣਾ ਠੀਕ ਹੈ ਤੇ ਸੁਬਾਹ ਨੂੰ ਰੋਟੀ ਵੀ ਉਹਨਾਂ ਨੂੰ ਦੇਣੀ ਇੱਕ ਇੱਕ ਹਰ ਘਰ ਨੇ ਸਹੀ ਤੇ ਛੇ ਮਹੀਨੇ ਦਾਣੇ ਦੇਣੇ ਉਹ ਨਲਕਾ ਕੋਈ ਨੀ ਖੂਹਾਂ ਦਾ ਪਾਣੀ ਸੀ ਜਿਹੜਾ ਕਸਬਾ ਕਾਹਨੂੰ ਆਣ ਸੀ ਇੱਥੇ ਵੀ ਉਹਨਾਂ ਨੂੰ ਕਹਿੰਦੇ ਸੀ ਸੱਕੇ ਕਸਬਾ ਕਾਹਨੂੰ ਆਣ ਸੀ ਨਾ ਜਿਹੜਾ ਇੱਥੇ ਵੀ ਪਾਣੀ ਸੱਕੇ ਭਰਦੇ ਸੀ ਮਸ਼ਕਾਂ ਨਾਲ ਅੱਛਾ ਉਹਨਾਂ ਨੂੰ ਵੀ ਪਾਣੀ ਦਾਣੇ ਦਿੰਦੇ ਸੀ ਛੇ ਮਹੀਨੇ ਠੀਕ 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 ਇਹ ਪੋਜੀਸ਼ਨ ਸੀ ਸਹੀ ਤੇ ਬਾਬਾ ਜੀ ਜਿਹੜੀ ਜ਼ਮੀਨ ਸੀ ਫਿਰ ਉਹ ਚੇਚੀ ਦੀ ਤੇ ਇਹਦਾ ਜਿਹੜੀ ਜ਼ਿਆਦਾ ਮਾਲਕ ਸੀ ਉਹ ਕਿਹੜੀ ਬਰਾਦਰੀ ਕੋਲ ਸੀ ਜ਼ਿਆਦਾ ਹਾਂ ਗੁਜਰ ਗੁਜਰ ਕੋਲ ਤੇ ਰਾਜਪੂਤਾਂ ਕੋਲ ਵੀ ਕੋਈ ਹੈ ਸੀ ਪੈਲੀ ਕੁਛ ਸੀ ਥੋੜੀ ਥੋੜੀ ਸੀ ਤੇ ਜਿਹੜੇ ਮਾਲਕ ਸੀ ਨਾ ਹਾਂ ਉਹ ਗੁਜਰ ਸਨ ਬਹੁਤ ਵੱਡੇ ਮਾਲਕ ਸੀ ਅੱਛਾ ਅੱਛਾ ਤੇ ਜਿਹੜੇ ਰਾਜਪੂਤ ਸਾਡੇ ਸੀ ਨਾ ਜੀ ਜੀ ਇਹਨਾਂ ਸਹਿ ਕੋਈ ਥੋੜੀ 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 ਵੈਸੇ ਮਾਲਕ ਜਿਹੜੇ ਸੀ ਨਾ ਗੁਜਰ ਉਹ ਗੁਜਰ ਸਨ ਠੀਕ ਗੱਲ ਦੋ ਪੁੱਤਰ ਜੀ ਵੀਰ ਜੀ ਦੱਸਣੀ ਜਿਹੜੀ ਸਹੀ ਹੋਵੇ ਬਿਲਕੁਲ ਠੀਕ ਬਾਤ ਬਹੁਤ ਅੱਛੇ ਤੇ ਬਾਬਾ ਜੀ ਕਿੰਨਾ ਕੁ ਰਕਬਾ ਸੀ ਗੁਜਰ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਵੀ ਸੌ ਸੌ ਕਿੱਲੇ ਦੇ ਮਾਲਕ ਸੀ ਅੱਛਾ ਹਾਂਜੀ ਤੇ ਬਰਾਨੀ ਮੈਨੂੰ ਕਹਿੰਦੇ ਮੰਡ ਜਿਹੜੀ ਮਾਲਕੀ ਆਮ ਸੀ ਨਾ ਗੁਜਰਾਂ ਦੀ ਉਹ ਵਾਂਢ ਖੋਲੋ ਪਈ ਉਹਨੇ ਬੂਝੇ ਹੋਣੇ ਮਰੇ ਹੋਣੇ ਉਹ ਦੋ ਦੋ ਮਰਬੇ ਐਨਜੀ ਪਈ ਹੋਈ ਹੈ ਐਨਜੀ ਪਈ ਹੋਈ ਤੇ ਹੁਣ ਤੇ ਟਰੈਕਟਰ ਨਿਕਲ ਪਏ ਪੁੱਟਦੇ ਪੱਟਦੇ ਨਾ ਉਦੋਂ ਇਸੇ ਤਰ੍ਹਾਂ ਸੀ ਫਸਲ ਹੜ ਹੁੰਦੀ ਸੀ ਖੁੱਲੀਆਂ ਜ਼ਮੀਨਾਂ ਸੀ ਤੇ ਪਰਵਾਹ ਨਹੀਂ ਕਰਦੇ ਜ਼ਮੀਨ ਮਾਲਕ ਤੇ ਆਪਣੀ ਸੀ ਨਾ ਉਹਦੇ ਹੁਣ ਕਾਨੇ ਮਰੇ ਡੰਗਰ ਚੁਗੜੇ ਬੱਕਰੀਆਂ ਚੁਗੜੀਆਂ ਮਹਿਰਾ ਜ਼ਮੀਨ ਸੀ ਫਿਰ ਚੇਚੀ ਸੀ ਮਹਿਰਾ ਜ਼ਮੀਨ ਸੀ ਤੇ ਫਸਲ ਤੁਹਾਨੂੰ ਦੱਸਿਆ ਸੀ ਮਕਈ ਹੁੰਦੀ ਸੀ ਕਣਕ ਹੁੰਦੀ ਸੀ ਚਣੇ ਹੁੰਦੇ ਸੀ ਕਪਾਹਾਂ ਹੁੰਦੀਆਂ ਸੀ ਫਸਲ ਹਰ ਕਿਸਮ ਦੀ ਫਸਲ ਹੁੰਦੀ ਸਬਜ਼ੀ ਬੜੀ ਹੁੰਦੀ ਸੀ ਰਾਈ ਬੜੇ ਸਾਡੇ ਪਿੰਡ ਦੇ ਫਿਰ ਚੇਚੀ ਉਹ ਬੁਖਰਬਾੜੀ ਕਰਦੇ ਸੀ ਤੇ ਬਾਹਰੋਂ ਇੱਕ ਕਾਦੀਆਂ ਤੇ ਵਪਾਰੀ ਆਉਂਦਾ ਸੀ ਉਹ ਫਿਰ ਉਹ ਖਰੀਦ ਕੇ ਪੱਠੇ ਮਰਚਾਂ ਉਹਦਾ ਮਨ ਕੋਈ ਵੀ ਸਬਜ਼ੀ ਜੀ ਜੀ ਉਹ ਲੈ ਜਾਂਦਾ ਸੀ ਇਹਨਾਂ ਲੜਾਈਆਂ ਦਾ ਕੰਮ ਬੜਾ ਸੀ ਅੱਛਾ ਸਬਜ਼ੀ ਵਾਲਾ ਕੰਮ ਸੀ ਠੀਕ ਇਹਨਾਂ ਦਾ ਜ਼ੋਰਾਂ ਚ ਹਾਂ ਬੜਾ ਚੰਗਾ ਤੁਸੀਂ ਦੱਸਿਆ ਕਿ ਸਾਡੇ ਵਾਲਾ ਸਾਹਿਬ ਦਾ ਕੰਮ ਸੀ ਇੱਕ ਵਪਾਰ ਕਰਨਾ ਵਪਾਰ ਕਰ ਸ਼ਕਰਗੰਦੀ ਦੇ ਠੇਕੇ ਲੈਣੇ ਅੰਬਾਂ ਦੇ ਠੇਕੇ ਲੈਣੇ ਜਿਹੜੇ ਬਾਕੀ ਤੁਹਾਡੇ ਆਪਣੀ ਬਰਾਦਰੀ ਦੇ ਘਰ ਸਨ ਉਹਨਾਂ ਦਾ ਕੀ ਕਾਰੋਬਾਰ ਸੀ ਉਹ ਵੀ ਕੁਛ ਬਾਈ ਕਰਦੇ ਸੀ ਅੱਛਾ ਤੇ ਕੁਛ ਜਿਹੜਾ ਮੇਰਾ ਪਿਓ ਵਪਾਰ ਕਰਦਾ ਸੀ ਸ਼ਹਿਰਾਂ ਚ ਅੱਗੇ ਪਿੱਛੇ ਟੁਰ ਜਾਣਾ ਮਜ਼ਦੂਰੀ ਕਰਨ ਹਾਂਜੀ ਨਹੀਂ ਉਹ ਫਿਰ ਜਿਹੜੇ ਹੋਣੇ ਨਾ ਬਾਦਸ਼ਾਹ ਮਸ਼ਾਂ ਲੈਣੇ ਅੱਛਾ ਉਹ ਪਿੰਡਾਂ ਚ ਸੀ ਨਾ ਵੇਚਦੇ ਉਹ ਫਿਰ ਇਸ ਤਰ੍ਹਾਂ ਘੋੜੇ ਹੁੰਦੇ ਸੀ ਉਹਦਾ ਟਰੈਕਟਰ ਟਰਾਲੀਆਂ ਕੋਈ ਨੀ ਸੁਣਦੀਆਂ ਜਾਂ ਰੇੜਿਆਂ ਦੇ ਪਾਣੇ ਜੀ ਤੇ ਜਾਂ ਖੋਤਿਆਂ ਘੋੜਿਆਂ ਦੇ ਪਾਣੇ ਹਾਂਜੀ ਗੁਰਦਾਸਪੁਰ ਧਾਲੀਵਾਲ ਕਾਦੀ ਹਾਂਜੀ ਇਹੋ ਜਿਹੇ ਜਿਹੜੇ ਸ਼ਹਿਰ ਸੀ ਉਹਨਾਂ ਨੂੰ ਜੀ ਲੈ ਜਾਂਦੇ ਸੀ ਇਹਨਾਂ ਚ ਲੈ ਕੇ ਜਾਣਾ ਠੀਕ ਹੈ ਦਿੱਲੀ ਤੱਕ ਲੈ ਜਾਂਦੇ ਦਿੱਲੀ ਤੱਕ ਵਾਹ ਜੀ ਵਾਹ ਠੀਕ ਹਾਂਜੀ ਠੀਕ ਲਾਮ ਦੇ ਪਿੰਡਾਂ ਦੇ ਨਾਂ ਦੱਸੋ ਲਾਮ ਦੇ ਪਿੰਡ ਜਿਹੜੇ ਕਾਹਨੂੰ ਆਉਂਦੇ ਸੀ ਨਾ ਅੱਛਾ ਉਹ ਕੁਛ ਮੈਨੂੰ ਯਾਦ ਨੇ ਜੀ ਜੀ ਕੋਟਲੀ ਹਾਂ ਚੱਕ ਜਾਦੂਪੁਰਾ ਠੀਕ ਹੈ ਹਰਚੋਵਾਲ ਜਾਗੋਵਾਲ ਵਾਹ ਜੀ ਜਲਾਲਪੁਰ ਇਹ ਤੇ ਪਿੰਡ ਸੀ ਕਿਉਂਕਿ ਮੈਂ ਉਦੋਂ ਛੋਟਾ ਸੀ ਇੰਨੇ ਕੁ ਪਿੰਡਾਂ ਤੋਂ ਮੈਨੂੰ ਯਾਦ ਸੀ ਠੀਕ ਹੈ ਤੁਹਾਨੂੰ ਯਾਦ ਤੁਹਾਡੇ ਨਾਨਕੇ ਕਿਹੜੇ ਪਿੰਡ ਸਨ ਨਾਨਕੇ ਹਾਂ ਨਾਨਕੇ ਸਾਡੇ ਜੀ ਮਿਆਣੀ ਚ ਮਿਆਣੀ ਅੱਛਾ ਅੱਛਾ ਬਾਬਾ ਜੀ ਸਕੂਲ ਹੈ ਸੀ ਹਾਂ ਤੁਹਾਡੇ ਪਿੰਡ ਜਿਹੜਾ ਸੀ ਨਾ ਫਿਰ ਚੇਚੀ ਹਾਂ ਇਹਦੇ ਸਕੂਲ ਮੂਲੀ ਗਿਆ ਸੀ ਕੱਚਾ ਮਕਾਨ ਕੱਚੇ ਮਕਾਨ ਸੀ ਸਕੂਲ ਦੇ ਨਾਲ ਮਸਜਿਦ ਸੀ ਖੁੱਲੀ ਜਗ੍ਹਾ ਸੀ ਤੇ ਜਿਹੜਾ ਕਸਬਾ ਕਾਹਨੂੰ ਆਣ ਸੀ ਨਾ ਉੱਥੇ ਬੜਾ ਵੱਡਾ ਸਕੂਲ ਸੀ ਅੱਛਾ ਉਹ ਪੱਕੀਆਂ ਇਮਾਰਤਾਂ ਸੀ ਤੇ ਕੋਈ ਦੋ ਕਿੱਲਿਆਂ ਦੇ ਵਿੱਚ ਉਹ ਵੱਡਾ ਸਕੂਲ ਸੀ ਹਾਂ ਉਹ ਵੱਡਾ ਸੀ ਅੱਛਾ ਉਹ ਦਸ ਬਾਰਾਂ ਜਮਾਤ ਤੱਕ ਸੀ ਅੱਛਾ ਤੇ ਦੀਵਾਰਾਂ ਵਾਲੀਆਂ ਵਿੱਚ ਕਮਰੇ ਬਣੇ ਹੋਏ ਤੁਸੀਂ ਗਏ ਸਕੂਲ
ਤੁਸੀਂ ਗਏ ਸਕੂਲ? ਨਹੀਂ ਮੈਂ ਨਹੀਂ ਗਿਆ। ਅੱਛਾ, ਹਸਪਤਾਲ ਵੀ ਹੈ ਸੀ। ਅੱਛਾ, ਡੰਗਰਾਂ ਦਾ ਵੀ? ਕਾਨਵਾਲ ਕਸਬੇ ਦੀ ਗੱਲ ਕਰ? ਹਾਂ, ਕਸਬੇ ਦੀ। ਸਕੂਲ ਦੇ ਨਾਲ ਹੀ ਨਾ ਹਸਪਤਾਲ ਸੀ, ਬੰਦਿਆਂ ਦਾ ਵੀ, ਇਨਸਾਨਾਂ ਦਾ ਵੀ, ਹਵਾਨਾਂ ਦਾ ਵੀ। ਅੱਛਾ, ਤੇ ਓਹਦੇ ਬਾਅਦ ਇਹਦੇ ਵਿਚ ਸ਼ਹਿਰ ਕਸਬੇ ਦੇ ਵਿਚ ਕੁਝ ਵੀ ਡਾਕਟਰ ਹੈ ਸੀ, ਓਹਦਾ ਨਾਂ ਸੀ ਜਸਵੰਤ। ਵਾਹ ਜੀ ਵਾਹ। ਉਹ ਕੌਣ ਸੀ? ਉਹ ਜਸਵੰਤ ਖੱਤਰੀ। ਖੱਤਰੀ ਸੀ, ਬੜਾ ਮਸ਼ਹੂਰ ਸੀ, ਬੜਾ ਮਸ਼ਹੂਰ ਡਾਕਟਰ ਸੀ। ਠੀਕ, ਜਸਵੰਤ। ਸਹੀ ਸਹੀ। ਅੱਛਾ ਬਾਬਾ ਜੀ, ਹੋਰ ਕਿਸੇ ਝੂਰਾਂ ਵਿਚੋਂ ਕਿਸੇ ਦਾ ਨਾਂ ਯਾਦ ਹੈ ਤੁਹਾਨੂੰ, ਜਿਹੜੇ ਝੀਰ ਸਨ ਤੁਹਾਡੇ ਇੱਥੇ? ਮੈਂ ਕਿਹਾ ਹੋਰ ਕਿਸੇ ਬਰਾਦਰੀ ਦਾ, ਲੋਕਾਂ ਦਾ ਤੁਹਾਨੂੰ ਨਾਂ ਯਾਦ ਇੱਥੇ ਜਿਹੜੇ ਤੁਹਾਡੇ ਇੱਥੇ ਰਹਿੰਦੇ ਸਨ? ਹਿੰਦੂ ਖੱਤਰੀ ਆਇਆ ਸਨ ਭਲਾ? ਫਿਰ ਉਹ ਚੀਜ਼ ਜਿਹੜੇ ਦੁਕਾਨਦਾਰੀ ਕਰਦੇ ਸਨ, ਉਹ ਕੌਣ ਸਨ? ਹਾਂ, ਉਹ ਕੁਛ ਰਾਏ ਸੀ। ਅੱਛਾ, ਰਾਏ ਤੇ ਜਿਹੜੇ ਆਪਣੇ ਸੁਨਿਆਰ ਸੀ ਤੇ ਆਪਣਾ ਕੰਮ ਕਰਦੇ। ਔਰ ਉਸ ਰਾਈ ਦਾ ਨਾਂ ਕੀ ਸੀ? ਜਿਹਦੀ ਦੁਕਾਨ ਸੀ? ਉਮਰਦੀਨ। ਉਮਰਦੀਨ ਤੇ ਸਬਜ਼ੀ ਵੇਚਦਾ ਸੀ ਜਾਂ ਛੋਟਾ ਮੋਟਾ ਪਰਚੂਨ? ਵਾਹ ਜੀ ਵਾਹ, ਠੀਕ ਹੈ, ਸਹੀ ਹੈ। ਤੇ ਤੁਹਾਨੂੰ ਬਾਬਾ ਜੀ ਸ਼ਹਿਰ ਕਿਹੜਾ ਲੱਗਦਾ ਸੀ ਜਿੱਥੋਂ ਤੁਸੀਂ ਸ਼ਾਦੀਆਂ ਵਿਆਹਾਂ ਤੇ ਲੀੜਾ ਲੱਤਾ ਲੈਣਾ? ਗੁਰਦਾਸਪੁਰ। ਗੁਰਦਾਸਪੁਰ? ਅੱਛਾ, ਗੁਰਦਾਸਪੁਰ, ਗੁਰਦਾਸਪੁਰ ਨੇੜੇ ਹੀ ਸੀ। ਹਾਂ, ਸਹੀ। ਮੇਲਾ ਸ਼ੇਲਾ ਦੱਸੋ, ਕੋ ਲੱਗਦਾ ਸੀ ਪਿੰਡ ਚ ਜੀ? ਮੇਲਾ, ਮੇਲਾ ਕਸਬਾ ਕਾਨੂੰ ਦੇ ਵਿਚ। ਅੱਛਾ, ਸਿੱਖਾਂ ਦਾ ਜਿਹੜਾ ਸੀ ਨਾ ਦੁਸਹਿਰਾ, ਉਹ 10 ਦਿਨ ਰਹਿੰਦਾ ਸੀ। ਦੁਸਹਿਰਾ ਇਨਸਾਨ ਦੀ ਸ਼ਕਲ ਬਣ ਕੇ ਨਾ। ਅੱਛਾ, ਉਹ ਬਾਂਸਾਂ ਦੇ ਉੱਤੇ, ਬਾਂਸ ਬੜੇ ਬੜੇ ਉੱਚੇ ਦੇ ਉੱਤੇ ਮੂੰਹ ਸ਼ਕਲ ਬਣਾਈ ਬੰਦੇ ਦੀ, ਕਾਂਟੇ ਜਿਹਾ ਪਾਇਆ ਤੇ ਇੰਜ ਕਰਕੇ ਉਹ 4 ਮੀਲ ਤੋਂ ਵੀਰ ਜੀ ਏਡਾ ਵੱਡਾ ਆਪਣਾ ਦੁਸਹਿਰਾ ਬਣਾਉਂਦੇ ਸੀ ਕਿ 4 ਮੀਲਾਂ ਨੂੰ ਦਿਸਦਾ ਸੀ। ਤੇ ਜੋ ਸਿੱਖ ਬਾਰਾ ਬੜਾ ਸੀ ਕਸਬਾ ਕਾਨੂੰ ਮੰਨਦੇ, ਦੁਆਲੇ ਨਾ, ਦੁਆਲੇ ਪਿੰਡ ਜਿਹੜੇ ਸੀ ਸਿੱਖ ਬੜੇ ਸੀ। 5 ਦਿਨ ਤੇ ਆਉਂਦੇ ਜਾਂਦੇ ਜੀ, 5 ਦਿਨ ਬਹੁਤ ਸੀ ਨਾ। ਬੜਾ ਭਰਦਾ ਸੀ, ਬੜਾ ਭਰ ਮਠਿਆਈਆਂ ਯੇ ਉਹ ਹਰ ਕਿਸਮ ਦਾ ਫਰੂਟ ਸਬਜ਼ੀ ਲੱਗਣੀ ਤੇ ਲੋਕਾਂ ਆਉਣਾ। ਤੇ 10ਵੇਂ ਦਿਨ ਉਹਨੂੰ ਅੱਗ ਲਾਉਂਦੇ ਸੀ ਦੁਸਹਿਰੇ ਨੂੰ। ਤੇ ਸ਼ੀਆ ਲੋਕ ਸੀ, ਜ਼ਿਆਰਤ ਕਰਦੇ ਸੀ, ਮਜਿਸਾਂ ਕਰਾਉਂਦੇ ਸੀ। ਅੱਛਾ, ਹਾਂਜੀ। ਅੱਛਾ, ਸ਼ੀਆ ਵੀ ਆਇਆ ਸਨ? ਹਾਂ, ਠੀਕ ਹੈ। ਜ਼ਿਆਰਤਾਂ ਕਰਦੇ ਸੀ, ਮਤਲਬ ਸ਼ਬੀ ਘੋੜਾ ਜੀ ਨੂੰ ਕਹਿੰਦੇ ਨੇ, ਉਹ ਵੀ ਕਰਦੇ ਸੀ, ਮਾਤਮਦਾਰੀ ਵੀ ਹੁੰਦੀ ਸੀ। ਤੇ ਸਾਰੇ ਕਾਹਨੂੰ ਆਉਂਦੇ ਬਾਜ਼ਾਰਾਂ ਚ ਫੇਰਦਾ ਸੀ, ਇਹਨੇ ਵੀ ਘਰ ਹੀ ਰਹਿੰਦਾ ਸੀ। ਠੀਕ, ਘਰੋਂ ਨਿਕਲ ਗਏ। ਹਾਂਜੀ, ਤੇ ਦਰਬਾਰ ਸੀ ਸ਼ਾਹ ਬਰਹਾਨ, ਉੱਥੇ ਆਉਂਦਾ ਸੀ। ਅੱਗੋਂ ਥਾਣਾ ਸੀ, ਥਾਣੇ ਦੇ ਤੋਂ ਪੈਸੇ ਬਾਜ਼ਾਰ ਪੈ ਜਾਣਾ, ਸਾਰਾ ਬਾਜ਼ਾਰ ਫੇਰ ਇੰਜ ਦੱਖਣ ਵਾਲੀ ਇੰਜ ਰੋ ਕੇ, ਤੇ ਫਿਰ ਰਹਿੰਦੇ ਨੂੰ ਜਾ ਕੇ ਨਾ ਇਮਾਮਕੋਟ ਸੀ, ਉੱਥੇ ਜਾ ਕੇ ਉਤਾਰ ਦੀ ਦਫ਼ਨ ਕਰ ਦੇਣੇ ਜਾਂ ਰੱਖ ਆਣੇ। ਇਹ ਪੋਜੀਸ਼ਨ ਸੀ ਜੀ। ਤੁਸੀਂ ਆਪਣੀ ਅੱਖੀ ਦੇਖਿਆ ਸਾਰਾ ਕੁਝ ਦੁਸਹਿਰਾ ਮੇਲਾ? ਮੈਂ ਨਾਲ ਹੁੰਦਾ ਸੀ, ਮੈਂ ਨਾਲ ਹੁੰਦਾ ਸੀ, ਅੱਖੀ ਵੇਖਣ ਮੈਂ ਨਾਲ ਹੁੰਦਾ ਸੀ। ਅੱਛਾ, 12-13 ਸਾਲ ਦਾ ਬੱਚਾ ਕਿੱਦਾਂ ਨਹੀਂ ਹੁੰਦਾ? ਨਹੀਂ ਨਹੀਂ ਨਹੀਂ, ਸਾਰਾ ਕੁਝ ਪਤਾ ਹੁੰਦਾ। ਬਿਲਕੁਲ ਠੀਕ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਜਿਹੜੇ ਤੁਹਾਡੇ ਲੰਗੋਟੀਏ ਯਾਰ ਸਨ ਜਿਨ੍ਹਾਂ ਦੇ ਨਾਲ ਤੁਸੀਂ ਅੱਗੇ ਪਿੱਛੇ ਜਾਣਾ ਖੇਡਾਂ, ਉਹਨਾਂ ਦੇ ਨਾਂ ਦੱਸੋ। ਇਹਨਾਂ ਨੇ ਖੇਡਦੇ ਰਹੇ, ਛੋਟੇ ਛੋਟੇ ਬੱਚੇ ਹੁੰਦੇ ਸੀ। ਕੀ ਕੋ ਖੇਡਣਾ ਤੁਸਾਂ? ਬਸ ਜਿਹੜਾ ਕਿਹੜੀ ਖੇਡ ਹੁੰਦੀ? ਹਾਂ, ਖੇਡਣਾ ਛੋਟੇ ਬੱਚੇ ਸੀ, ਰੇਤ ਹੋਣੀ। ਹਾਂ ਹਾਂ, ਰੇਤ ਦੇ ਪੰਦਰ ਸਾਲ ਢਾਏ ਹੁੰਦੇ ਸੀ, ਢਾਏ ਰੇਤ ਉੱਤੇ ਹੋਣੀ, ਛੋਟੇ ਛੋਟੇ ਹੋਣੇ, ਇਹ ਸ਼ਾਮ ਪੈਣੀ ਤੇ ਨੱਠ ਜਾਣਾ ਰੇਤ ਚ। ਛੋਟੇ ਛੋਟੇ ਕੁੜੀਆਂ ਮੁੰਡੇ ਇੱਕੋ ਜਿਹੇ, ਨਾ ਉਹਨਾਂ ਦੀ ਗੱਲ ਸਲਵਾਰ ਹੋਣੀ ਤੇ ਨਾ ਸਾਡੇ ਘਰ ਹੀ ਹੋਣਾ। ਭੁੱਲਣਾ, ਰੇਲ ਸਿਰ ਚ ਪੈ ਜਾਣੀ, ਰਾਤ ਦੇ 12 ਵਜੇ ਤੱਕ ਆਉਣਾ, ਵੇਖਣਾ ਮਾਵਾਂ ਨੂੰ ਕਿੱਥੇ ਸੁੱਤੀਆਂ ਨੇ, ਐਂਜਾ ਕਰਕੇ ਵੇਖਣਾ, ਤੇ ਆਹ ਮਾਵਾਂ ਜਿਹਨੂੰ ਲੰਮੇ ਪੈ ਜਾਣਾ, ਫਿਰ ਸਾਡੇ ਖਸਮਾਂ ਨੂੰ ਖਾਲਿਆ ਕਿ ਇੰਨੀ ਇੰਨੀ ਰੇਤ ਹੋਣੀ। ਮਤਲਬ ਉਹ ਜਿਹੜਾ ਕਾਹਨੂੰ ਆਉਣ ਸੀ ਨਾ, ਉਹਦਾ ਇਹ ਸੀ ਪੋਜੀਸ਼ਨ ਕਿ ਪਿਛਾ ਹਟ ਕੇ ਜਿਹੜਾ ਇਸ ਪਾਸੇ ਟਾਈਮ, ਇਸ ਪਾਸੇ ਉਹਨੂੰ ਕਹਿੰਦੇ ਬੇਟ। ਅੱਛਾ, ਹਰ ਫਸਲ ਹੁੰਦੀ ਸੀ, ਇਧਰ ਛੰਭ ਸੀ, ਹਰ ਫਸਲ ਹੁੰਦੀ ਸੀ, ਜਿਹੜਾ ਇਧਰ ਸੀ ਨਾ ਚੜ੍ਹਦੇ ਆ ਰਹਿੰਦੇ ਆ, ਇਹ ਪੱਕੀ ਜ਼ਮੀਨ ਸੀ। ਅੱਛਾ, ਹਰ ਫਸਲ ਹੁੰਦੀ ਸੀ, ਕਪਾਹ, ਮਕਈ, ਬਾਜਰਾ, ਮੂੰਗੀ, ਮੋਠ, ਮਾਂ, ਕਮਾਦ, ਇਹਨੂੰ ਕਹਿੰਦੇ ਬਾਂਗਰ। ਇਹਦਾ ਢਾਇਆ ਚੜ੍ਹਦੇ ਪਾਸੇ ਨਾ ਇਹ ਪੈਂਦਾ ਦਰਿਆ, ਇਹਨੂੰ ਕਹਿੰਦੇ ਬੇਟ। ਫਸਲ ਇੱਥੇ ਵੀ ਬੜਾ ਹੁੰਦਾ ਸੀ ਜੀ ਜੀ ਜੀ, ਅੰਬ ਬੜੇ ਹੁੰਦੇ ਸੀ, ਖਰਬੂਜੇ ਬੜੇ, ਦੁਆਨੇ, ਹਰ ਕਿਸਮ ਦੀ ਚੀਜ਼ ਹੁੰਦੀ ਸੀ। ਅੱਛਾ ਬਾਬਾ ਜੀ, ਜਦੋਂ ਅਸੀਂ ਹੁਣ ਆਪਾਂ ਗੱਲ ਕਰਨੀ ਆ ਉਜਾੜਿਆਂ ਦੀ,
ਜਦੋਂ 47 ਦੇ ਰੋਲੇ ਪਏ ਨੇ ਤੁਹਾਨੂੰ ਕਿੰਨੇ ਦਿਨ ਪਹਿਲੇ ਪਤਾ ਚੱਲ ਗਿਆ ਸੀ ਕਿ ਸਾਨੂੰ ਆਪਣਾ ਘਰ ਬੂਹਾ ਛੱਡ ਕੇ ਜਾਣਾ ਪੈਣਾ? ਇਹ ਹੁਣ ਸਾਡੀ ਮੱਟੀ ਨਹੀਂ ਰਹੀ, ਸਾਡਾ ਵਤਨ ਨਹੀਂ ਰਿਹਾ? ਕੁਛ ਦਿਨ ਪਹਿਲਾਂ ਹੀ ਲੱਗ ਗਿਆ ਪਤਾ। ਅੱਛਾ, ਤੇ ਫੇਰ ਸਾਹਿਬਾਂ ਨੂੰ ਗੱਲ ਦੱਸੋ, ਕਿਹੜੇ ਟਾਈਮ ਤੁਸੀਂ ਘਰ ਆਪਣਾ ਛੱਡਿਆ? ਸਾਰਾ ਇੱਥੋਂ ਲੈ ਕੇ ਨਾ ਤੇ ਪਾਕਿਸਤਾਨ ਤੱਕ, ਇਸ ਪਿੰਡ ਗੰਜਿਆਂ ਵਾਲੀ ਤੱਕ ਸਾਨੂੰ ਸਾਰਾ ਕੁਝ ਦੱਸਣਾ ਜੀ। ਜਿਸ ਵਕਤ ਰੌਲੇ ਪੈ ਗਏ ਨਾ, ਹਾਂਜੀ, ਤੇ ਸਾਡੇ ਦੁਆਲੇ ਸੀ ਇੱਕ ਨਾਨੋਵਾਲ ਸਿੱਖਾਂ ਦਾ ਪਿੰਡ, ਉਹ ਸਾਡੇ ਗਏ 8 ਫੌਜੀ। ਅੱਛਾ, ਉਹ 8 ਦਿਨ ਸਾਡੇ ਕੋਲ ਰਹੇ ਕਿ ਇਹ ਸਿੱਖਾਂ ਦਾ ਪਿੰਡ ਤਬਾਹ ਕਰ ਦੇਣੇ ਤੇ ਤੁਹਾਨੂੰ ਇਹ ਕਰੋ ਵੀ ਤੋੜ ਕੇ ਤੇ ਦੌੜ ਜਾ ਚੱਲਦੇ। ਅਗੋ ਉਹਨਾਂ ਸਿੱਖਾਂ ਨੂੰ ਲੱਗਾ ਪਤਾ, ਉਹ ਇਹਨਾਂ ਚੋਦੇ ਕੱਠੇ ਹੋਈ ਨਾ, ਉਹ ਇੱਕ ਥਾਂ ਰਹਿੰਦੇ ਨੇ ਲੋਕੀ, ਉਹਨੇ ਸਿਆਣੇ ਸਾਡੇ ਬੰਦੇ ਸਾਡੇ ਬੰਦੇ ਕੋ ਆਏ ਕਿ ਤੁਸੀਂ ਇਹਨਾਂ ਨੂੰ ਰੋਕੋ ਤੇ ਤੁਹਾਨੂੰ ਜਸਾ ਪਾਏਗਾ ਤਾਂ ਅਸੀਂ ਰੋਕਾਂਗੇ। ਅੱਛਾ, ਉਹ ਆ ਗਏ, ਅਸੀਂ ਇਹਨਾਂ ਦੇ ਆਖੇ ਨਹੀਂ ਲੱਗੇ, ਸਾਡੇ ਸਿਆਣੇ ਮੁੰਡੇ ਜਵਾਨ ਤੁਹਾਡੇ ਅੰਗਰ ਦੇ, ਉਹ ਲੱਗੇ ਨਹੀਂ, ਸਾਡੀ ਅਮਨ ਕਮੇਟੀ ਹੈ ਜੀ। ਫਿਰ ਉਹ ਆ ਗਏ, ਉਹਨਾਂ ਫਿਰ ਰਾਤ ਨੂੰ ਕੋਈ ਪੁਲਿਸ ਮੰਗਾਈ, ਕੋਈ ਪਿਛੋੜਾ ਸਿੰਘ ਸੀ ਇੱਕ ਬੜਾ ਬਦਮਾਸ਼ ਤੇ ਭੱਠਾ ਸੀ, ਇੱਟਾਂ ਦਾ ਭੱਠਾ, ਇਹਦਾ ਮੋਰਚਾ ਬਣਿਆ, ਸ਼ਾਮ ਪੈ ਗਈ, ਬੱਦਲ ਲੱਥ ਪਿਆ, ਉਹਨੇ ਫਾਇਰਿੰਗ ਸ਼ੁਰੂ ਕੀਤੀ ਤੇ ਸਾਡਿਆਂ ਬੰਦਿਆਂ ਕੋਲ ਸੀ ਬਲਮਾਂ ਟਕੂਏ ਬਰਸ਼ੀਆਂ ਹੀ, ਤੇ ਉਹਨਾਂ ਕੋਲ ਫਾਇਰਿੰਗ ਕੀਤੀ। ਇੱਕ ਮੇਰੀ ਫੁੱਫੀ ਦਾ ਪੁੱਤਰ ਸੀ, ਉਹਨੇ ਗੋਲੀ ਮਾਰੀ ਦੋ ਗੋਡਿਆਂ ਚ, ਇੱਕ ਹੋਰ ਸੀ ਉਹਦੀ ਸੀਨੇ ਚ ਮੱਜੀ, ਇੱਕ ਹੋਰ ਸੀ ਉਹਦੇ ਹੱਥ ਹੀ ਕੱਟ ਛੱਡੇ, ਪਹਿਲੇ ਇਸ ਤਰ੍ਹਾਂ ਬਾਹਵਾ ਨੁਕਸਾਨ ਉਹਨਾਂ ਕੀਤਾ। ਅਸੀਂ ਜੀ ਫੇਰ ਜਿਹੜੇ ਇੰਨੀ ਭਾਜ ਪਈ ਹੈ ਨਾ, ਤੁਸੀਂ ਦੱਸਿਆ ਨਾ ਕਿਧਰ ਕਿਧਰ ਨੂੰ ਗਏ, ਫਿਰ ਸ਼ਾਮ ਪਈ ਹੋਈ, ਅਸੀਂ ਮੇਰਾ ਪਿਓ ਜਿਹੜਾ ਨਾ ਇਹ ਲੈ ਕੇ ਸਾਨੂੰ ਤੇ ਨੱਠਿਆ, ਇਹ ਜਿਹੜੇ ਸੀ ਨਾ ਤੁਹਾਨੂੰ ਬਦੋਂ ਜੀ, ਇਹਨਾਂ ਦਾ ਪਿੰਡ ਸੀ ਕਿੜੀ। ਅੱਛਾ, ਕਿੜੀ ਕਿੜੀ ਦਰਿਆ ਬਿਆਸਾ ਤੇ ਜੀ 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 ਬਿਲਕੁਲ, ਮੈਂ ਸੁਣਿਆ ਪਿੰਡ ਦਾ ਨਾ। ਅੱਛਾ, ਕਿੜੀ ਬਿਆਸਾ ਤੇ ਉੱਥੇ ਸੀ ਜੈਲਦਾਰ, ਉਹਦੇ ਸਿਰ ਤੇ ਆ ਕੇ ਨਾ ਤੇ ਲੰਬ ਆ ਕੇ ਲੋਕੀ ਦਰਿਆਓ ਪਾਰੋ ਨੇ ਤੰਬੂ ਲਾਏ ਬੈਠੇ, ਉਹਨੇ ਖਰਾਸ਼ ਜੋੜ ਛੱਡਿਆ ਜੀ, 24 ਘੰਟੇ ਖਰਾਸ਼ ਚੱਲਦਾ ਰਹਿਣਾ ਤੇ ਰੋਟੀ ਖਾਈ ਜਾਣ, ਉਹਨਾਂ ਆਖਿਆ ਗੱਲ ਸੁਣ, ਇਹ ਝੋਲਾ ਜਿਹੜਾ ਗੋਲੀ ਦਾ ਇਹ ਨੀ ਮੁੱਕਣਾ, ਇਹ ਰਫਲ ਮੇਰੀ ਨਹੀਂ ਟੁੱਟਣੀ, ਸਾਨੂੰ ਸਾਡਾ ਬਾਗ ਵੀ ਉਹਨਾਂ ਬਦੂਆਂ ਦੇ ਨਾਲ ਨਾ ਚਾਰ ਪੰਜ ਮੀਲ ਪੈਂਦਾ ਸੀ। ਦੱਸਿਆ ਕਿਸ ਤਰ੍ਹਾਂ ਗਏ ਕਿਸ ਤਰ੍ਹਾਂ ਆਏ ਜੀ ਜੀ, ਅਸੀਂ ਰਾਤੋ ਰਾਤ ਕਿੜੀ ਪਹੁੰਚ ਗਏ ਤੇ ਉੱਥੇ ਜਿਹੜੇ ਬਦੂਆਂ ਦੇ ਉਹਨਾਂ ਦੇ ਘਰ ਗਏ ਸੀ, ਦੋ ਰਾਤਾਂ ਰਹਿ, ਇਹਦੀ ਫੌਜ ਆਈ ਸਿੱਖਾਂ ਦੀ, ਉਹਨੇ ਕਿਹਾ ਜੈਲਦਾਰ ਕਿੱਥੇ, ਫਟਾਫਟ ਕਾਬੂ ਕਰ ਲਓ। ਅੱਛਾ, ਇਹ ਜੈਲਦਾਰ ਲੁਕਿਆ, ਉਹਨਾਂ ਆਖਿਆ ਜੈਲਦਾਰ ਐਲਾਨ ਕੀਤਾ ਕਿ 5 ਮਿੰਟਾਂ ਦੇ ਅੰਦਰ ਕਿੜੀ ਵਿਹਲੀ ਕਰਦਾ, ਠੀਕ ਨੇ ਤੇ ਲਾ ਕੇ ਮਸ਼ੀਨਾਂ ਤਬਾਹ ਕਰ ਦਿਆਂਗੇ। ਉਥੋਂ ਜੀ ਅਸੀਂ ਤੁਰ ਪਏ ਆ ਕਾਦੀਆਂ ਨੂੰ ਕਾਫਲਾ ਬਣ ਕੇ। ਅੱਛਾ, ਉਹ ਇੰਨਾ ਇੰਨੀ ਕੁ ਦੁਨੀਆਂ ਉਥੋਂ 4-5-6 ਮੀਲ ਸੀ ਕਾਦੀਆਂ ਮੇਜੇ ਦੀਆਂ ਜੀ ਜੀ, ਉਧਰੋਂ ਪਿੰਡ ਤੇ ਉਧਰੋਂ ਕਾਦੀ, ਇੰਨਾ ਇੰਨੀ ਕੁ ਦੁਨੀਆਂ ਰਹਿਸ਼ ਉਹਦੇ ਦੁਆਲੇ ਕੀਤੀ। ਇੱਕ ਸਿਰਾ ਜਾ ਕਾਦੀਆਂ ਮਿਲਿਆ ਤੇ ਇੱਕ ਸਿਰਾ ਲੈ ਪਿੱਛੇ ਜੀ, ਮੈਂ ਕਹਿ ਰਿਹਾ ਏਡਾ ਵੱਡਾ ਕਾਫਲਾ ਸੀ ਕਿ ਇੱਕ ਸਿਰਾ ਅੱਗੇ ਜਾ ਮਿਲਿਆ ਕਾਦੀਆਂ ਨੂੰ ਇੱਕ ਸਿਰਾ ਲੈ ਪਿੱਛੇ। ਉਹ ਪੁੱਛੋ ਜੀ ਪਤਾ ਕੀ ਗੱਲ ਸੀ, ਉਹ ਜੈਲਦਾਰ ਦੇ ਸਿਰ ਤੇ ਆ ਗਈ 4-6 ਦੇ ਪਿੰਡ ਸੀ ਨਾ, ਉਹ ਕੱਪੜਿਆਂ ਦੇ ਤੰਬੂ ਮਕਾਨਾਂ ਚ ਕਿੰਨੇ ਰਹਿਣੇ ਤੰਬੂਆਂ ਦੇ ਕੱਪੜੇ ਬਣਾ ਬਣਾ ਕੱਪੜੇ ਤੰਬੂ ਉਹ ਰਹੇ ਹੋਏ ਸੀ, ਉਹਦੇ ਹੌਸਲਾ ਚ ਕਿ ਗੋਲੀ ਨਹੀਂ ਮੁੱਕਣੀ ਤੇ ਰਫਲ ਨਹੀਂ ਟੁੱਟਣੀ। ਆਖਿਰਕਾਰ ਹਕੂਮਤ ਹਕੂਮਤ ਹੀ ਹੁੰਦੀ ਹੈ, ਉਹ ਇੱਕ ਸੜਕ ਸੀ ਕਾਦੀਆਂ ਨੂੰ ਜਾਂਦੀ, ਉਹਦੋਂ ਕਿੜੀ ਚ ਉਹਦੋਂ ਕਾਦੀਆਂ, ਇੰਨੀ ਕੁ ਦੁਨੀਆਂ ਉੱਥੇ ਅਸੀਂ ਆ ਗਏ। ਉੱਥੇ ਆ ਕੇ ਤੇ ਸਾਨੂੰ ਇੱਕ ਨਿੱਕਾ ਜਿਹਾ ਕਮਰਾ ਜਿਹਾ ਲੱਭ ਗਿਆ, ਉੱਥੇ ਅਸੀਂ ਰਹਿਣਾ, ਮਹੀਨਾ ਰਹਿ ਜੀ ਅਸੀਂ ਉੱਥੇ। ਇਹ ਜਿਹੜਾ ਨਾ ਮਿਰਜਾ ਕਾਦੀਆਂ ਵਾਲਾ, ਕਿਸ ਜਗ੍ਹਾ ਭਲਾ ਤੁਸੀਂ ਮਹੀਨਾ ਰਹੇ? ਕਾਦੀਆਂ ਕਾਦੀਆਂ ਅੱਛਾ, ਅਸੀਂ ਕਾਦੀ ਚਲੇ ਗਏ ਨਾ ਜੀ ਜੀ, ਸਾਰੀ ਦੁਨੀਆਂ ਚਲੇ ਗਈ, ਸਾਰੀ ਦੁਨੀਆਂ ਚਲੀ, ਕਿਸੇ ਨੇ ਤੰਬੂ ਬਣਾ ਲਿਆ, ਕਿਸੇ ਨੇ ਕਮਰਾ ਲੱਭ ਗਿਆ ਮਾੜਾ ਮੋਟਾ ਜੀ ਜੀ, ਅਸੀਂ ਇੱਕ ਮਹੀਨਾ ਰਹੇ ਪੁੱਤਰ ਜੀ ਉੱਥੇ। ਅੱਛਾ, ਇਸ ਕਾਦੀਆਂ ਵਾਲੇ ਮਿਰਜੇ ਨੇ ਜਾਣਾ, ਇਸ਼ਾਰਾ ਕਰਨਾ ਬੈਠੋ ਬੈਠੋ ਬੈਠੋ, ਉੱਠਿਓ ਨਾ ਉੱਠਿਓ ਨਾ ਉੱਠਿਓ ਨਾ, ਉਹਨੇ ਕਿਸੇ ਮਾਰਿਆ ਫੈਰ, ਉਹਨੇ ਜਹਾਜ਼ ਕੀਤਾ, ਇੱਕ ਮਕਾਨ ਚ ਵੱਜਾ, ਮਕਾਨ ਡਿੱਗ ਪਿਆ, ਬਚ ਗਿਆ। ਉਹਨਾਂ ਆਖਿਆ ਗੱਲ ਸੁਣੋ, ਇਹ ਮਹੀਨਾ ਹੋ ਗਿਆ ਤੁਹਾਨੂੰ ਇੱਥੇ ਬੈਠਿਆ ਨੂੰ, ਇਹ ਬਾਹਰ ਵੀ ਬੜੇ ਪੜਾ ਵੇਖੇ ਨਾ, ਬੜੀ ਖੁੱਲੀ ਜਗ੍ਹਾ, ਅੱਜ ਸ਼ਾਮ ਨੂੰ ਨਿਕਲ ਕੇ ਪੜਾਵਾਂ ਚ ਬਹਿ ਜਾਣਾ ਤੇ ਤੁਸੀਂ ਅਸੀਂ ਗੋਲੀ ਚਲਾ ਦਿਆਂਗੇ। ਸ਼ਾਮ ਪਈ, ਹਨੇਰਾ ਪਿਆ, ਉਹਨੇ ਖੁੱਲੀ ਜਗ੍ਹਾ ਤੇ ਸਾਨੂੰ ਸਾਰੀ ਮਤਲਬ ਜਿੰਨੀ ਕਾਲੀਆਂ ਦੀ ਦੁਨੀਆਂ ਉਸ ਪੱਧਰੇ ਬਾਅਦ ਤੇ। ਅੱਛਾ, ਮੇਰਾ ਪਿਓ ਆਖਣ ਲੱਗਾ ਸਾਨੂੰ ਲੈ ਵੀ ਹੁਣ ਇੱਥੇ ਗੋਲੀ ਚਲਾ ਕੇ ਸਾਨੂੰ ਇਹਨੇ ਮਾਰਨਾ, ਉਹਨੇ ਸਿੱਖ ਦੇਣਾ ਜੀ,
ਉਹ ਆਪਣੀ ਗੱਡੀ ਤੇ 8 ਵਜੇ ਸ਼ਾਮ ਨੂੰ 8 ਵਜੇ ਉਹਨਾਂ ਐਲਾਨ ਕੀਤਾ ਵੀ ਗੱਲ ਸੁਣੋ ਤੁਸੀਂ ਇੱਥੇ ਨਹੀਂ ਰਹਿਣਾ ਸਵੇਰੇ 4 ਵਜੇ ਤੁਹਾਨੂੰ ਹੀ ਤੋਰ ਲੈਣਾ ਇੱਥੋਂ ਤੇ ਜਿਹੜੇ ਇੰਡੀਆ ਉਥੋਂ ਆਣੇ ਨਾ ਪਾਕਿਸਤਾਨ ਚੋਂ ਅੱਛਾ ਇੱਥੇ ਗੱਲ ਇੱਕ ਬਾਬਾ ਜੀ ਹੋਰ ਦੱਸਿਓ ਤੁਸੀਂ ਮਹੀਨਾ ਘਰ ਦੀਆਂ ਸਟੇਅ ਕੀਤਾ ਇੱਥੇ ਕੀ ਕੁਝ ਤੁਸੀਂ ਖਾਂਦੇ ਰਹੇ ਘਰੋਂ ਕੀ ਕੁਝ ਤੁਸੀਂ ਚੁੱਕ ਕੇ ਕੋਈ ਆਟਾ ਸ਼ਾਟਾ ਖੜਿਆ ਤੁਸੀਂ ਉਥੋਂ ਮੁੱਲ ਲੈ ਕੇ ਖਾਣਾ ਮੁੱਲ ਲਿਆ ਖਾਣਾ ਮੁੱਲ ਲੈ ਕੇ ਰੋਟੀ ਆਪ ਪਕਾਣੀ ਹੋਰ ਇੰਨਾ ਕੋਈ ਪੈਸਾ ਢੇਰਾ ਜਿਹੜਾ ਅਸੀਂ ਰੱਖਣਾ ਸਾਨੂੰ ਤੁਸੀਂ ਨਾਲ ਲੈ ਗਏ ਬਾਕੀ ਮਾਲ ਡੰਗਰ ਕੋਈ ਹੈ ਸੀ ਘਰ ਮਾਲ ਡੰਗਰ ਸਾਡਾ ਉੱਥੇ ਘੋੜੇ ਰੱਖੇ ਸੀ ਗਾਈਆਂ ਰੱਖੀਆਂ ਸੀ ਅੱਛਾ ਅੱਛਾ ਟੁਰੇ ਆ ਨਾ ਤੁਹਾਨੂੰ ਦੱਸਿਆ ਕਿ ਸ਼ਾਮ ਪਈ ਕੁਝ ਜੁੱਤੀਆਂ ਵੀ ਨੀ ਪਾਈਆਂ ਸਾਡਾ ਮਾਂ ਪਿਓ ਲੈ ਉਹ ਜਿਹੜਾ ਨਕਦੀ ਹੈ ਸੀ ਥੋੜਾ ਬਹੁਤ ਉਹ ਹੀ ਨਾਲ ਲਿਆ ਜੀ ਮੈਂ ਕਿਹਾ ਉਹ ਜਿਹੜਾ ਜਾਨ ਹੀ ਆਪਣੀਆਂ ਜਾਨਾਂ ਹੀ ਜਾਂ ਪੈਸਾ ਧੇਲਾ ਸੀ ਜੇਬ ਚ ਹੋਰ ਜੇਬ ਰਾਤ ਵੀ ਸੀ ਮੇਰਾ ਬਾਪ ਸੀ ਨਾ ਜਿਹੜਾ ਉਹ ਬੜੇ ਸਸਤੇ ਸਮੇਂ ਸੀ 5 ਕਿਲੋ ਮੇਰੀ ਮਾਂ ਦੀ ਜੇਵਰ ਸੀ 5 ਕਿਲੋ ਚਾਂਦੀ ਜਿਹਦੇ ਵਿਚ ਮੈਂ ਤੁਹਾਨੂੰ ਦੱਸਦਾ ਕਿ ਮੈਂ ਝੂਠੇ ਮਰਛੇ ਤੇ ਬੈਠਾ ਦੋ ਟੀਮਾਂ ਸੀ ਸੋਨੇ ਦੀਆਂ ਇੱਕ ਲੌਂਗ ਔਰ ਪਾਣੀਆਂ ਬੁੜੀਆਂ ਉਹਨੇ ਸਾਡੀ ਮਾਂ ਨੇ ਕਦੀ ਨਹੀਂ ਪਾਇਆ ਉਹ ਟੂਬ ਦੀ ਸ਼ਕਲਾਂ ਬਣਾਇਆ ਸੀ ਐਡਾ ਪਤਾ 5 ਤੋਲਿਆਂ ਦਾ ਜਾਂ 2 ਤੋਲੇ ਜਾਂ 1 ਤੋਲੇ ਦਾ ਸੀ ਇਹ ਵੀ ਇਨਾਮ ਪਿੱਪਲ ਦਾ ਪੱਤਾ ਹੁੰਦਾ ਨਾ ਇਹਦੀ ਸ਼ਕਲ ਦਾ ਸੀ ਅੱਛਾ ਇਹ ਦੋ ਟੂੰਬਾਂ ਮੈਂ ਵੇਖੀਆਂ ਸੋਨੇ ਦੀਆਂ ਬਾਕੀ ਸਾਰੀ ਚਾਂਦੀ ਸੀ 5 ਕਿਲੋ ਚਾਂਦੀ ਉਹ ਵੀ ਸਭ ਕੁਝ ਉੱਥੇ ਰਹਿ ਗਿਆ ਜੁੱਤੀਆਂ ਨਸੀ ਵੱਜ ਪਈ ਇਹ ਫਿਰ ਅਸੀਂ ਕਾਦੀ ਰਹੇ ਪੁੱਤਰ ਜੀ 1 ਮਹੀਨਾ ਫਿਰ ਸਾਨੂੰ ਇੱਕ ਬਾਹਰ ਕੱਢ ਲਿਆ ਐਲਾਨ ਕੀਤਾ ਕਿ ਸੁਬਾਹ ਜਿਹੜਾ ਅਸਮਾਨ ਹੈ ਨਾ ਤੁਸੀਂ ਚੁੱਕਣਾ ਨਹੀਂ ਹਾਂਜੀ ਘਰਾਂ ਦੇ ਬੜੇ ਸਮਾਨ ਸੀ ਚਲੋ ਸਾਡੇ ਕੋਲ ਲੋਕਾਂ ਕੋਲ ਤਾਂ ਹੈ ਸੀ ਨਾ ਉਹਨਾਂ ਐਲਾਨ ਕੀਤਾ ਕਿ ਜਿਹੜੇ ਆਉਣੇ ਨਾ ਪਾਕਿਸਤਾਨ ਚੋਂ ਇਹ ਉਹਨਾਂ ਨੂੰ ਹੀ ਦੇਣਾ ਤੇ ਤੁਹਾਨੂੰ ਉਹਨਾਂ ਦਾ ਦੇਣਾ ਜੇ ਉਹ ਛੱਡ ਕੇ ਆਏ ਨਾ ਮਕਾਨ ਵੀ ਜਾਂ ਸਮਾਨ ਤੁਹਾਨੂੰ ਉਹਨਾਂ ਦਾ ਦੇਣਾ ਤੁਸੀਂ ਚੁੱਕਣ ਦੀ ਕੋਸ਼ਿਸ਼ ਨਹੀਂ ਕਰਨੀ ਪਰ ਜਿਸ ਵੇਲੇ ਅਜ਼ਾਨਾਂ ਹੋਈਆਂ ਨੇ ਕੌਣ ਬੜਾ ਛੱਡਦਾ ਜੀ ਉੱਥੇ ਤੁਹਾਨੂੰ ਸਾਰੀ ਸਟੋਰੀ ਦੱਸਾਂ ਜਿਸ ਵੇਲੇ ਉਥੋਂ ਕਾਦੀ ਤੋਂ ਤੁਰ ਪਏ ਤੇ ਬਟਾਲਾ ਠੀਕ ਹੈ ਸ਼ਹਿਰ ਬਟਾਲੇ ਆਏ ਤੇ ਬਟਾਲੇ ਜੱਪੀ ਸ਼ਾਇਦ ਸੁੱਕੀ ਰਹਿ ਪਾਣੀ ਸੁੱਕ ਗਿਆ ਅੱਛਾ ਵੜ ਜਾਓ ਸੁੱਟ ਦਿਓ ਜਿਹੜਾ ਸੋਟਾ ਸੀ ਨਾ ਉਹ ਵੀ ਨਿਕੋਲ ਨੀ ਰਿਹਾ ਬਿਸਤਰੇ ਜੋ ਕੁਛ ਵੀ ਸਾਈਕਲ ਘਰਾਂ ਦੇ ਬੜੇ ਸਮਾਨ ਹੁੰਦੇ ਨੇ ਉਹ ਸੁੱਕੀ ਨਹਿਰ ਚ ਸੁੱਟ ਦਿੱਤੇ ਅੱਛਾ ਫਿਰ ਚੜ ਜਾਓ ਨਹਿਰ ਉਹਦਾ ਚੜ ਗਿਆ ਫਿਰ ਥੱਲੇ ਡਿੱਗੋ ਜਿਹੜੀਆਂ ਕੁਮਾਰੀਆਂ ਕੁੜੀਆਂ ਜਾਂ ਚੰਗੀ ਸ਼ਕਲ ਦੀਆਂ ਕੁੜੀਆਂ ਜਵਾਨਾਂ ਜਨਾਨੀਆਂ ਉਹ ਖਿੱਚ ਲਈ ਜਾਣ ਸਿੱਖ ਲਈ ਜਾਣ ਵੇਖਿਆ ਨਾ ਮੈਂ ਕਰਕੇ ਕਿ ਸਿੱਖਾਂ ਨੇ ਨਾ ਉਹ ਇਹਨਾਂ ਦੀ ਚਾਹ ਬਣੀਆਂ ਪਿੱਤਲ ਜਹਿ ਦੀਆਂ ਉਹ ਭਰੀਆਂ ਜਾਂ ਆਪਣਾ ਚਾਹ ਦੀਆਂ ਤੇ ਫੌਜ ਉਹਨਾਂ ਦੀ ਸੀ ਉਹਨੂੰ ਪਿਆਂ ਚ ਉਹ ਕਹਿੰਦੇ ਗੱਡੇ ਲਿਆ ਕੇ ਸਮਾਨ ਲਈ ਜਾਓ ਗੱਡੇ ਨੂੰ ਟਰਾਲੀਆਂ ਹੁੰਦੀਆਂ ਨੀ ਸੀ ਇਹ ਨਹਿਰ ਦੇ ਵਿਚ ਸਮਾਨ ਬੇ ਬਾਪ ਥੱਲੇ ਫੋਟੇ ਜਿਹੜੇ ਉਹ ਵੀ ਸਟਾਪ ਤੇ ਮੁਸਰ ਗੱਲ ਇਹ ਕਿ ਇਹ ਕਮੀਜ਼ ਤੇ ਚਾਦਰ ਰਹਿ ਗਈ ਜਾਂ ਜਨਾਨੀ ਸੀ ਤੇ ਦੁਪੱਟੇ ਰਹਿ ਗਏ ਹੁਣ ਸਭ ਸਟਾ ਲਿਆ ਹੋਰ ਕੁਝ ਨੀ ਕੋਲ ਰਿਹਾ ਸਭ ਕੁਛ ਸਟਾ ਲਿਆ ਅੱਗੋਂ ਫਿਰ 5 ਗਰਾਂ ਬੋਲ ਆਇਆ ਉਸੇ ਦਾ ਮਸ਼ੀਨਾਂ ਡਰ ਮਾਰ ਦਿੱਤੀ ਦੁਨੀਆਂ ਤਬਾਹ ਕਰ ਦਿੱਤੀ ਇਹਨੇ ਸਾਨੂੰ ਜਿਹੜਾ ਸੀ ਨਾ ਬਟਾਲਾ ਇਹਦੇ ਦੱਖਣ ਵਾਲੇ ਪਾਸੇ ਇੱਕ ਜਗ੍ਹਾ ਆਇਆ ਜੀ ਕਮਾਦ ਉੱਥੇ ਬੜੇ ਬੜੇ ਸੀ ਉਹ ਸਾਨੂੰ ਬਾਇਆ 4 ਦਿਨ ਉੱਥੇ ਰੱਖਿਆ ਫਿਰ ਇੱਥੋਂ ਚੁੱਕਿਆ ਫਿਰ ਸਾਨੂੰ ਬਟਾਲੇ ਦੇ ਪਹਾੜ ਪਾਸੇ ਲੈਣ ਦਾ ਕਮਾਦ ਬੜੇ ਸੀ ਉੱਥੇ ਰੋਟੀ ਨਾ ਲੱਭੇ ਜਿਹੜੀ ਮੈਂ ਹਕੀਕਤ ਮੈਂ ਇਹ ਮਰਜ਼ੀ ਤੇ ਬੈਠਾ ਪੂਰੀ ਗੱਲ ਪੂਰਾ ਪੈਂਦਾ ਹੋਸ਼ ਹੈ ਇਹ ਜਿਹੜੇ ਸਾਡੇ ਸੀ ਨਾ ਲੋਕ ਕਾਫਲੇ ਵਾਲੇ ਇਹ ਜਾਂ ਤੇ ਤੂਤ ਭਰੂ ਕੇ ਨਾ ਅੱਛਾ ਕੂਲੇ ਪੱਤਰ ਧਰੂ ਕੇ ਅਵਾਲ ਬਾਲ ਕੇ ਨੂੰ ਖਾਣ ਬੱਲਾਂ ਦੀਆਂ ਤੋਰੀਆਂ ਹੁੰਦੀਆਂ ਨਾ ਤੋਰੀਆਂ ਬੱਲਾਂ ਵਾਲੀਆਂ ਉਹ ਕੂਲੀਆਂ ਡੰਡੀਆਂ ਲਿਆ ਕੇ ਨਾ ਕੁਤਰ ਕੇ ਅਬਾਲ ਬਾਲ ਕੇ ਉਹ ਖਾਣ ਤੇ ਆਵਾਜ਼ ਦਿੰਦੇ ਫਿਰ ਵਾਸਤਾ ਰੱਬ ਦਾ 5 ਰੁਪਏ ਲੈ ਲਓ 1 ਰੋਟੀ ਦੇ ਦਿਓ ਵਾਸਤਾ ਰੱਬ ਦਾ ਮੁਸਲਮਾਨ ਜਿਹੜੇ ਸਾਡੇ ਵਾਸਤਾ ਰੱਬ ਦਾ 1 ਰੋਟੀ ਦੇ ਦਿਓ ਤੇ 5 ਰੁਪਏ ਲੈ ਲਓ ਉਹਦੀ ਕਿਤੇ ਕੋਈ ਰੋਟੀ ਕਿੱਥੇ ਹੋਵੇ ਇਹ ਜਿਸ ਵੇਲੇ ਅਸੀਂ ਕੁਛ ਕਾਦੀ ਬਟਾਲੇ ਦਾ ਇਸਦੇ ਪਹਾੜ ਪਾਸੇ ਆਏ ਨਾ ਤੇ ਇਹ ਜਿਸਦੇ ਵੱਢ ਟੁੱਕ ਹੁੰਦੀ ਵੇਖੀ ਨਾ ਉਸ ਤੋਂ ਦੱਸਦੇ ਜਨਾਨੀ ਨੂੰ ਖਿੱਚਦੇ ਸੀ ਇਹ ਜਹਾਜ਼ ਗਿਆ ਇਧਰੋਂ ਪਾਕਿਸਤਾਨ ਦਾ ਇਹਦਾ ਉਤੋਂ ਇਹ ਹੁਣ ਥੱਲੇ ਫੈਲ ਬਾਣ ਉੱਚਾ ਸੀ ਉਹ ਬਾਬੇ ਕਾਜ਼ਮ ਆਜ਼ਮ ਦਾ ਸੀ ਨਾ ਹਕੂਮਤ ਇਹ ਆ ਗਏ ਇੱਥੇ ਪਿੱਟਿਆ ਰੋਇਆ ਕਿ ਜਿਹੜਾ ਕਾਦੀਆਂ ਵਾਲਾ ਕਾਫਲਾ ਦਾ ਕੁਛ ਨੀ ਛੱਡਿਆ ਬੁੱਢੀਆਂ ਕੁੜੀਆਂ ਲੈ ਗਏ ਮਾਰਮਾ ਤਬਾਹ ਕਰਦੇ ਇਹ ਕੱਲੀ ਫੌਜ ਆ ਉਸ ਵੇਲੇ ਅਸੀਂ ਬਟਾਲੇ ਦੇ ਪਹਾੜ ਪਾਸੇ ਸੀ
ਅੱਛਾ ਕੋਈ ਸ਼ੈ ਨੀ ਸਾਡੇ ਕੋਲ ਇਹ ਗੱਲ ਸਿੱਧੀ ਕਰਦੀ ਸਾਡੀ ਫੌਜ ਐਮ ਪੀ ਫੌਜ ਸਾਡੀ ਐਮ ਪੀ ਤੇ ਪੁੱਤਰੀ ਐਡੇ ਐਡੇ ਡੋਗਰੇ ਜਾਂ ਐਡੇ ਦੇ ਹਾਂਜੀ ਹਾਂਜੀ ਗੋਰਖ ਇੱਕ ਡੋਗਰੇ ਉਹ ਐਸੇ ਖੜੋਤੇ ਉਸ ਦੇਖ ਰੱਖੀ ਉਹ ਹੀ ਹੈ ਸ਼ਕਲ ਇਹਨਾਂ ਦੀ ਕੋਈ ਅੱਛਾ ਇਹਨਾਂ ਜਨਾਬ ਸਾਨੂੰ ਜਿਹੜੇ ਗਏ ਨੇ ਤੇ ਘੂਣੀਆਂ ਰਿੰਨ ਕੇ ਸਾਡੀ ਫੌਜ ਨੇ ਬੋਰੀਆਂ ਭਰੀਆਂ ਕੁਛ ਆਟਾ ਜਿਸ ਵਿੱਚ ਚਾਰ ਕੁ ਵਜੇ ਕਾਦੀ ਗਏ ਤੂੰ ਕਹਿ ਸਾਨੂੰ ਪਤਾ ਜੀ ਕਿੱਥੇ ਗਏ ਨੇ ਫੌਜ ਸਾਡੀ ਨੂੰ ਆਖਣ ਲੱਗਾ ਕਾਦੀਆਂ ਜੀ ਇੱਕ ਮੋਹ ਦੇ ਬੰਦਾ ਸੀ ਸਾਨੂੰ ਪਤਾ ਕਾਫਲਾ ਕਿਦੋਂ ਲਿਆ ਗੱਲ ਸੁਣ ਅਸੀਂ ਫੌਜ ਜਿੰਨੀ ਆਈ ਸਾਨੂੰ ਪਤਾ ਸੀ ਵਾਪਸ ਨਹੀਂ ਜਾਣਾ ਤੁਸੀਂ ਇਹਨੂੰ ਮਾਰ ਛੱਡੋਗੇ ਨਾ ਹਕੂਮਤ ਹੀ ਤੇਰੀ ਮਗਰ ਕਾਦੀਆਂ ਦੀ ਇੱਟ ਕਰ ਦਿਆਂਗੇ ਅਸੀਂ ਮਰਨ ਤੋਂ ਪਹਿਲੇ ਕਾਦੀਆਂ ਦੀ ਇੱਟ ਕਰ ਦਿਆਂਗੇ ਉਹਨੇ ਆਖਿਆ ਜੀ ਬਟਾਲੇ ਦੇ ਪਹਾੜ ਪਾਸੇ ਜੀ ਤੁਹਾਡਾ ਕਾਫਲਾ ਇੱਥੇ ਆਏ ਇੱਥੇ ਆਏ ਤੇ ਉਹਨੇ ਆਖਿਆ ਅਸੀਂ ਆ ਗਏ ਜਿੰਨੇ ਸਾਡੇ ਬੰਦੇ ਬੁੱਢੀਆਂ ਹੱਥ ਜੋੜ ਕੇ ਲੈ ਜ ਕਰਕੇ ਅੱਲਾ ਗਏ ਤੇ ਰੋਣ ਸੁੱਟਿਆ ਕੁਛ ਨਾ ਆਖਿਆ ਵੀ ਸੁੱਟਣਾ ਸੀ ਕੀ ਹੈ ਕਮੀਜ਼ਾਂ ਤੇ ਚਾਦਰਾਂ ਸਾਡੇ ਕੋਲ ਲੱਕ ਜਿਹੜੀਆਂ ਉਹਨੇ ਆਖਿਆ ਤੁਸੀਂ ਫਿਕਰ ਨਾ ਕਰਿਓ ਕਿਸੇ ਨੂੰ ਘੂੰਗੜੀਆਂ ਦਿੱਤੀਆਂ ਕਿਸੇ ਨੂੰ ਆਟੇ ਦਾ ਬੁੱਕ ਬੁੱਕ ਦਿੱਤਾ ਉਹ ਪਕਾਇਆ ਖਾਧਾ ਉਹਨੇ ਆਖਿਆ ਭਾਈ ਸੁਬਹਾ ਚਾਰ ਵਜੇ ਤੁਸੀਂ ਤੋੜ ਪੈਣਾ ਸੁਬਹਾ ਸਾਨੂੰ ਚਾਰ ਵਜੇ ਪੁੱਤਰੀ ਜਿਹਨਾਂ ਤੋੜ ਲਿਆ ਬਾਬਾ ਨਾਨਕ ਦਾ ਡੇਰਾ ਬਾਬਾ ਜੀ ਨਾਨਕ ਦਾ ਹਾਂਜੀ ਉਹਦੇ ਨੂੰ ਤੋੜ ਪਏ ਤੇ ਇਹ ਜਿਹੜਾ ਲੈਣ ਦੇ ਲੈਣ ਸੜਕ ਦੇ ਇਸ ਪਾਸੋਂ ਦੱਸੋ ਡੋਗਰੇ ਜਾਏ ਰਫਲਾਂ ਪਾਈਆਂ ਇੱਥੇ ਖਲੋਤਾ ਉੱਥੇ ਦੋ ਇੱਧਰ ਵੀ ਇੱਧਰ ਵੀ ਤੇ ਨਾਲ ਜਿਹੜੀ ਸਾਡੀ ਫੌਜ ਸੀ ਨਾ ਸਿਪਾਹੀ ਐਮ ਪੀ ਐਲ ਲਾਲ ਟੋਪੀਆਂ ਦੇ ਨਾ ਸ਼ਾਬਾ ਸ਼ਾਬਾ ਚਲੋ ਚਲੋ ਸ਼ਾਬਾ ਸ਼ਾਬਾ ਪਾਕਿਸਤਾਨ ਆ ਗਿਆ ਪੁੱਤਰ ਜੀ ਅਸੀਂ ਆਏ ਨੇ ਡੇਰੇ ਤੇ ਉਹ ਰਾਵੀ ਸੀ ਉਹਦੇ ਉੱਤੇ ਪੁਲ ਬਣਿਆ ਅੱਛਾ ਹਾਂਜੀ ਉਹਦੇ ਦਰਮਿਆਨ ਦੇ ਵਿਚ ਸਿੱਖ ਸਿੱਖਾਂ ਦੀ ਫੌਜ ਬੈਠੀ ਹੋਈ ਚੜਦੇ ਆ ਇੱਧਰ ਸਾਡੀ ਫੌਜ ਅੱਧਾ ਇਹਨਾਂ ਚ ਪੁਲ ਅੱਧਾ ਉਹਨਾਂ ਚ ਜਿਹੜੇ ਪੁਲ ਲੰਘ ਗਏ ਤੇ ਚਾਰ ਪੰਜ ਦਾ ਟਾਈਮ ਸੀ ਸ਼ਾਮ ਪੈ ਗਈ ਸ਼ਾਮ ਪੈ ਗਈ ਠੀਕ ਹੜ ਆਇਆ ਆ ਹੜ ਆ ਕੇ ਨਾ ਤੇ ਉਹ ਕਮਾਦ ਸੀ ਉਹ ਸਾਨੂੰ ਆਖਿਆ ਫੌਜ ਨੇ ਤੇ ਇਹ ਪਾਕਿਸਤਾਨ ਆ ਗਿਆ ਲੁੱਟ ਕੇ ਖਾ ਲੋ ਮੰਗ ਕੇ ਖਾ ਲੋ ਤੇ ਹੁਣ ਸਾਡਾ ਜਿਹੜਾ ਫਰਜ਼ ਅਸੀਂ ਨਿਭਾ ਤਾ ਤੇ ਵੇਖਿਆ ਨਾ ਪੁੱਤਰ ਜੀ ਰਾਵੀ ਦੇ ਨਾਲ ਨਾਲ ਛਪੜੀਆਂ ਬਣੀਆਂ ਕਤਲ ਕਤਲ ਕਰ ਕਰਕੇ ਨਾ ਸਿਰੀਆਂ ਸਿਰੀਆਂ ਬੰਦਿਆਂ ਦੇ ਉਹ ਆਖਣਗੇ ਇਸ ਪਾਣੀ ਨਾ ਪੀਓ ਇਹ ਦੁਨੀਆਂ ਪਈ ਉਹ ਹੜ ਤੇ ਆਇਆ ਸੀ ਨਾ ਕਮਾਦ ਪੁੱਟ ਪੁੱਟ ਕੇ ਲੈ ਆਏ ਉਹ ਚੁੱਪਣ ਖਾਣ ਉਥੋਂ ਫਿਰ ਅਸੀਂ ਇੱਕ ਪਿੰਡ ਸੀ ਘੜੀਆਂ ਅੱਛਾ ਉਹ ਪੁਲ ਤੋਂ ਲੈਂਦੇ ਪਾਸੇ ਇੱਕ ਪਿੰਡ ਸੀ ਘੜੀਆਂ ਉੱਥੇ ਵੀ ਆ ਕੇ ਮਾਜਰ ਹੀ ਬੈਠੀ ਹੋਈ ਸੀ ਉਹਨੇ ਸਾਨੂੰ ਆਟਾ ਸ਼ਾਟਾ ਇਕੱਠਾ ਕਰੀ ਤੇ ਸ਼ਾਮ ਸਾਡੀਆਂ ਮਾਈਆਂ ਨੇ ਪਕਾਇਆ ਖਾਧਾ ਉਥੋਂ ਦੇ ਸਾਡੇ ਕੁਛ ਬੰਦੇ ਪਤਾ ਲੱਗ ਗਿਆ ਸੌ ਵਾਲੇ ਰਹਿੰਦੇ ਸੀ ਅੱਛਾ ਇਥੋਂ ਗਏ ਜਸੜਾਂ ਤੋਂ ਸਾਨੂੰ ਇਹਨਾਂ ਨੇ ਗੱਡੀ ਬਾਇਆ ਜਿਹੜੇ ਸਟੇਸ਼ਨ ਤੇ ਉਤਰੇ ਨਾ ਤੇ ਫੌਜ ਆ ਗਏ ਕੈਂਪ ਚ ਚਲੋ ਕੈਂਪ ਚ ਚਲੋ ਇਹ ਸਾਨੂੰ ਜਿਉਂ ਬਾਇਆ ਉੱਥੇ ਲੈ ਗਏ ਉੱਥੇ ਜਾ ਕੇ ਸਾਨੂੰ ਰਾਸ਼ਨ ਮਿਲ ਗਿਆ ਜੀ ਗਿਣ ਲੈ ਉਹ ਲੋਹਾਂ ਜਿਵੇਂ ਬਣੀਆਂ ਉੱਥੇ ਸਾਡੀਆਂ ਮਾਵਾਂ ਨੇ ਪਕਾਉਣਾ ਖਾਣਾ ਫਿਰ ਇੱਥੇ ਜਿਵੇਂ ਜਿਵੇਂ ਰਿਸ਼ਤੇਦਾਰ ਸੀ ਸੌ ਵਾਲੇ ਦੇ ਗੰਜਿਆਂ ਦੇ ਸਾਡੇ ਮਾਮੇ ਸੀ ਇੱਥੇ ਮੇਰਾ ਮਾਮਾ ਤੇ ਕੋਈ ਸਾਡੀ ਮਾਂ ਦੇ ਮਾਸੀ ਦੇ ਪੁੱਤਰ ਹੋ ਗਏ ਭੈਣ ਚਲੋ ਉਹ ਸਾਨੂੰ ਇੱਥੇ ਲੈ ਇੱਥੇ ਸਾਡੇ ਆਉਂਦੇ ਨਾ ਕੋਈ ਰਾਸ਼ਨ ਮਹੀਨਾ ਤੁਸੀਂ ਉੱਥੇ ਲੈ ਕਾਦੀ ਸਾਨੂੰ ਕੀ ਮਿਲਦਾ ਸੀ ਡੰਗਰ ਮਿਲ ਗਏ ਕੱਪੜੇ ਮਿਲ ਗਏ ਆਪਣਾ ਮਕਾਨ ਮਿਲ ਗਏ ਸਾਡੀ ਨਾਨੀ ਨੇ ਅਕਮਰ ਮਿਲਿਆ ਸੀ ਉਹ ਕੱਲ ਨੂੰ ਆਉਂਦੇ ਉਹ ਕੱਲ ਨੂੰ ਸੀ ਨਾ ਇਹਨਾਂ ਨਾਲ ਆ ਗਈ ਉਹ ਸਾਡੇ ਨਾਲ ਸੀ ਤੇ ਇੰਨਾ ਕੁ ਸਾਨੂੰ ਕਮਰਾ ਮਿਲਿਆ ਉਹ ਸਾਡੀ ਕੋਈ ਰਿਹਾਇਸ਼ ਹੋਈ ਉਹ ਅਸੀਂ ਗਰੀਬ ਬੰਦੇ ਸੀ ਨਾ ਕੋਈ ਲੈ ਸਕੇ ਸਾਡਾ ਬੜਾ ਸ਼ਾਹੀ ਪਿੰਡ ਕੰਮ ਸੀ ਪਿੱਛੇ ਤੁਹਾਨੂੰ ਦੱਸਿਆ ਵਪਾਰ ਦਾ ਇੱਥੇ ਆ ਕੇ ਸਾਨੂੰ ਨਾ ਕੋਈ ਮੰਜੀ ਮਿਲੀ ਨਾ ਰਾਸ਼ਨ ਮਿਲਿਆ ਨਾ ਮਕਾਨ ਮਿਲਿਆ ਮੁਸੀਬਤਾਂ ਘੱਟਦੇ ਰਹੇ ਚਾਰ ਅਸੀਂ ਭਰਾ ਸੀ ਮੁਕਤਸਰ ਗੱਲ ਜਿਹਨਾਂ ਚ ਮੈਂ ਕੱਲਾ ਹੀ ਰਹਿ ਗਿਆ ਮਾਂ ਮਰ ਗਈ ਪਿਓ ਨਾਨੀ ਮਰ ਗਈ ਸਤਾਰਾਂ ਅਠਾਰਾਂ ਜੀ ਜਿਹਨਾਂ ਚ ਮੈਂ ਕੱਲਾ ਹੀ ਸਤਾਰਾਂ ਅਠਾਰਾਂ ਜੀ ਤੁਸੀਂ ਦੱਸੇ ਘਰ ਦੇ ਸੰਤਾਲੀ ਵੇਲੇ ਸਾਰੇ ਖੈਰ ਖਰੀਦ ਨਾਲ ਆ ਗਏ ਪਾਕਿਸਤਾਨ ਖੈਰ ਖੈਰ ਖਰਾਜਣਾ ਆਇਆ ਅੱਛਾ ਅੱਛਾ ਠੀਕ ਪਾਕਿਸਤਾਨ ਖੈਰ ਖਰਾਜਣਾ ਇੱਥੇ ਮੌਤ ਨਾ ਆ ਕੇ ਮਰੇ ਹਾਂਜੀ ਹਾਂਜੀ ਆਪਣੀ ਆਈ ਨਾ ਆਪਣੀ ਆਈ ਨਾ ਠੀਕ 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 ਚਾਰ ਅਸੀਂ ਭਰਾ ਸੀ ਇੱਕ ਸਾਡੀ ਭੈਣ ਸੀ ਨਾਨੀ ਮਾਂ ਪਿਓ ਭਰਜਾਈ ਪੁਤਰੀਆ ਪੁਤਰੀ ਇਹ ਤੇਰਾਂ ਚੌਦਾਂ ਜੀ ਸਾਡੇ ਘਰ ਦੇ ਜਦੋਂ ਤੇਰਾਂ ਜੀਆਂ ਵੀ ਪੁੱਤਰੀ ਮੈਂ ਕੱਲਾ ਅਗੋ ਮੇਰਾ ਬਾਲ ਬੱਚਾ ਮੇਰਾ ਇਹ ਜਿਹੜੇ ਤੇਰਾਂ ਚੌਦਾਂ ਜੀ ਤੁਸੀਂ ਦੱਸੇ ਸਾਰੇ ਤੁਸੀਂ ਆਪਣੀ ਹੱਥੀ ਟੋਰੇ ਆਪਣੀ ਹੱਥੀ ਆਪਣੀ ਹੱਥੀ ਅਗੋ ਮੇਰੀ ਸ਼ਾਦੀ ਹੋ ਗਈ ਮੈਨੂੰ ਅੱਲਾ ਦੇ ਸੱਤ ਪੁੱਤਰ ਦਿੱਤੇ ਜਿਹਨਾਂ ਦੇ ਵਿਚੋਂ ਦੋ ਮੇਰੇ ਪੁੱਤਰ ਜਵਾਨ ਮਰ ਗਏ ਹੁਣ ਮੈਨੂੰ ਲੋਕੀ ਕਹਿੰਦੇ ਤੂੰ ਪਾਗਲ ਮੇਰੀ ਪੁੱਛੋ ਗੱਲ ਤੂੰ ਸੁਣਦਾ ਤੇਰਾ ਗੌਰ ਨਾ ਸੁਣ ਜੀ ਜੀ ਦੋ ਪੁੱਤਰ ਮੇਰੇ ਮੈਂ ਟੋਕਰੀ ਵਾਹ ਗਏ ਵਕਤ ਚੰਗਾ ਸੀ ਸਿਆਲਕੋਟ ਫਰੂਟ ਵੇਚਣਾ ਸਬਜ਼ੀ ਵੇਚਣੀ
ਬਾਰਾਂ ਬਾਰਾਂ ਪੜਾਏ ਟੋਕਰੀ ਵਾਹ ਕੇ, ਇਹ ਪਿੰਡ ਦੇ ਲੋਕ ਜਿਹੜੇ ਜੱਟ ਨੇ ਇਹ ਮੰਨ ਗਏ, ਸ਼ਹਿਰ ਸਿਆਲਕੋਟ ਦੇ ਲੋਕ ਜਿਹੜੇ ਉਹ ਮੰਨ ਗਏ, ਇੰਨਾ ਕੁ ਵਜਨ ਮੈਂ ਚੁੱਕਣਾ। ਉਹ ਲੋਕ ਕਹਿੰਦੇ ਤੇਰੇ ਵਰਗੇ ਜਵਾਨ ਸੀ ਨਾ ਸ਼ਹਿਰ ਦੇ, ਕਹਿੰਦੇ ਤੇਰੇ ਲੱਕ ਵਿੱਚ ਤਾਂ ਧੌਣ ਚ ਸਰਗੇ ਨੇ, ਇੰਨਾ ਵਜਨ ਕਿਸ ਤਰ੍ਹਾਂ ਚੁੱਕਦਾ। ਮੂੰਗਫਲੀ ਸੀ ਨਾ, ਆਲੂ ਭੱਠੇ ਮੂਲੀਆਂ ਪਾਲਕ ਕੱਦੂ ਕਰੇਲੇ, ਇਹ ਵਜਨ ਨੀ ਹੁੰਦਾ ਗੋਂਗਲੂ, ਇੰਨਾ ਚੁੱਕਣਾ। ਤੇ ਆਖਣਾ ਕੋਈ ਗੱਲ ਨੀ ਯਾਰ, ਬੱਚੇ ਨਿੱਕੇ ਨਿੱਕੇ ਨੇ, ਬੱਚੇ ਪੜ ਜਾਣ, ਬੱਚੇ ਬਾਰਾਂ ਬਾਰਾਂ ਪੜ੍ਹਾਏ ਪਾਸ ਕਰਾਏ। ਫਿਰ ਕਰਾਚੀ ਗਏ, ਲਾਹੌਰ ਗਏ ਕਿਸੇ ਕੰਮ ਨੀ, ਤੇ ਇੱਥੇ ਇੱਕ ਬੰਦਾ ਸੀ ਉਹਦਾ ਸੀ ਵਜ਼ੀਰ ਕਰਾਚੀ, ਉਹਦਾ ਲਿਖਿਆ ਮੇਰਾ ਵੱਡਾ ਪੁੱਤਰ ਸੀ, ਉਹ ਗਿਆ ਦੋ ਵਾਰਾਂ ਗਿਆ ਉਸ ਵਜ਼ੀਰ ਵੱਲ। ਫਿਰ ਇੱਕ ਦਿਨ ਤੀਸਰੇ ਦਿਨ ਗਿਆ ਨਾ, ਤੇ ਤੇਰਾ ਲਗਾ ਯਾਰ ਕਾਕਾ ਗੱਲ ਸੁਣ, ਅੱਜ ਤਿੰਨ ਦਿਨ ਹੈ ਤੂੰ ਕਿੱਥੋਂ ਗਿਆ, ਗਰੀਬ ਬੰਦੇ ਦਾ ਬਾਲ ਬਚਿਆ ਮੈਂ ਬੰਦੇ ਦਾ, ਤੇ ਪੜਾਇਆ ਕਹਿੰਦਾ ਹੁਣ ਫੇਰ ਜਾ, ਇਹ ਕੁਛ ਨੀ ਮੇਰੀ ਸੋਚ, ਕਹਿੰਦਾ ਫੇਰ ਜਾ। ਉਹਨੂੰ ਕਿਹਾ ਹੁਣ ਤੂੰ ਮੇਰੇ ਕੋਲ ਕਰਾਇਆ ਹੀ ਨਹੀਂ, ਕਹਿੰਦਾ ਫੇਰ ਜਾ ਸਲਾਮ ਕੀਤਾ ਸਾਹਿਬ ਮੈਂ ਸਿਆਲਕੋਟ ਤੋਂ ਆਉਣਾ ਤੀਸੀ ਵੀਰੇ, ਹੁਣ ਤੂੰ ਮੇਰੇ ਕੋਲ ਕਰਾਇਆ ਨੀ ਜਾਣਦਾ। ਉਹਨੇ ਜੀ ਲਿਖ ਦਿੱਤਾ ਕਿ ਸਿਆਲਕੋਟ ਦੇ ਕਿਸੇ ਮਹਿਕਮੇ ਚ ਇਹਨੂੰ ਜਗ੍ਹਾ ਦੇ ਦਿਓ। ਅੱਛਾ, ਇੱਕ ਵਾਰ ਇਹਨੂੰ ਸੰਗਤ ਨੀ ਦੇਖਣੀ, ਦਿਨ ਸੰਤ ਪੜ੍ਹਨੀ, ਤਾਂ ਵਜ਼ੀਰ ਦਾ ਲਿਖਿਆ ਕਹਿੰਦੀ ਕਿਹੜੇ ਦਿਨ ਵੇਖਣਾ ਜੇਬ ਚ, ਉਹਨੇ ਆਖਣਾ ਕੋਈ ਜਗ੍ਹਾ ਨੀ। ਉਸ ਗੱਲ ਫਿਰ ਉਹਨੇ ਇੱਥੇ ਆ ਕੇ ਦੁਕਾਨ ਬੜਾ ਹੀ ਮਾੜੀ ਜੀ, ਤੇ ਨਿੱਕੇ ਨਿੱਕੀਆਂ ਕਮੇਟੀਆਂ ਪਾ ਕੇ ਉਹ ਮੇਰੇ ਪੁੱਤਰ ਨੇ ਹਜ਼ਾਰਾਂ ਰੁਪਇਆ ਤੱਕ ਪਹੁੰਚ ਗਿਆ ਸੌਦਾ ਲਿਆਣਾ, ਹਰ ਰੰਗ ਦਾ, ਗੁੜ ਸ਼ੱਕਰ ਚੌਲ ਖੰਡਾਂ ਪੀਪੇ ਘਿਓ ਦੇ ਖੰਡਾਂ ਦੇ ਆਪਣੇ ਸਬਜ਼ੀ ਦੁੱਧ ਦਹੀਂ। ਫਿਰ ਸ਼ਾਦੀ ਵੀ ਕੀਤੀ, ਦੋ ਤਿੰਨ ਬੱਚੇ ਵੀ ਹੋਏ, ਉਸ ਤੋਂ ਕੋਠੇ ਤੋਂ ਡਿੱਗਿਆ, ਦੇਖਦਾ ਫੌਤ ਹੋ ਗਿਆ। ਇੱਕ ਮੇਰਾ ਮੈਂ ਅੰਨਾ ਹੋ ਗਿਆ ਮੁਸਲ ਗੱਲ, ਇੱਕ ਮੇਰਾ ਪੁੱਤਰ ਹੋਰ ਮਰ ਗਿਆ, ਮੇਰਾ ਟੱਬਰ ਮਰ ਗਿਆ, ਮੈਨੂੰ ਸਹਾਰਾ ਸੀ। ਤੇ ਉਹਦੇ ਬਾਅਦ ਢਾਈ ਸਾਲ ਮੇਰੇ ਟੱਬਰ ਫੌਤ ਵੀ ਹੋਏ ਨੇ, ਬੱਚੇ ਜਿਹੜੇ ਨੇ ਆਪੋ ਆਪਣੀ ਥਾਂ ਹੀ ਹੈ, ਹਾਂਜੀ ਮਜ਼ਦੂਰੀ ਕਰਦੇ ਜਾਂ ਕੋਈ ਮਿਲਦਾ ਕਿਸੇ ਨੂੰ ਕਦੀ ਨਹੀਂ ਲੱਗਦੀ। ਤੇ ਇਹ ਜਿਹੜੀ ਕੁੱਲੀ ਹੈ ਜੀ ਜੀ, ਦੋਵਾਂ ਜੀਆਂ ਦੀ ਬੜੀ ਸਲਾਹ ਹੁੰਦੀ ਹੈ। ਉਹਨੂੰ ਹੋਇਆ ਦੋ ਵਾਰ ਅਟੈਕ ਮੇਰੇ ਟੱਬਰ ਨੂੰ। ਅੱਛਾ, ਉਸ ਆਖਿਆ ਗੱਲ ਸੁਣ, ਬੱਚੇ ਆਪੋ ਆਪਣੀ ਥਾਂ ਹੀ ਨੇ, ਤੇਰੀ ਮੇਰੀ ਗੱਲ ਸੀ, ਤੇ ਇਹ ਕੁੱਲੀ ਤੇਰੀ ਤੇ ਮੇਰੀ, ਇਸ ਕੁੱਲੀ ਤੇਰੇ ਸਾਰੇ ਬੱਚੇ ਨੇ ਆਖਣਾ ਮੇਰੇ ਕੋਲ ਕਿਸੇ ਕੋਲ ਨਾ ਜਾਈ, ਇਹ ਕੁੱਲੀ ਨਾ ਛੱਡੀ, ਕਿਸੇ ਕੋਲ ਨਾ ਹੀ ਤੇਰਾ ਗੁਜ਼ਾਰਾ ਨਹੀਂ ਹੋਣਾ। ਦੇਣ ਕਰਨਗੇ ਤੇ ਖਾਲੀ ਕਰੀ ਚੁੱਪ ਕਰ ਇੱਥੇ ਬੈਠ। ਹੁਣ ਢਾਈ ਸਾਲ ਹੋ ਗਏ ਮੇਰੇ ਆਪਣਾ ਟੱਬਰ ਫੌਤ ਹੋਏ ਨੂੰ, ਹੁਣ ਮੈਨੂੰ ਮੇਰੇ ਬੱਚੇ ਹੀ ਕਹਿੰਦੇ ਨੇ, ਮੇਰੀ ਗੱਲ ਸੁਣੋ ਗੌਰ ਨਾ, ਤੁਹਾਡਾ ਜੀ ਦਿਮਾਗ ਖਰਾਬ ਹੋ ਗਿਆ, ਤੁਸੀਂ ਪਾਗਲ ਹੋ ਗਏ। ਪੁੱਤਰ ਪਾਗਲ ਤੇ ਮੈਂ ਹੋ ਗਿਆ, ਪੁੱਤਰ ਦੋ ਮੇਰੇ ਮਰ ਗਏ, ਟੱਬਰ ਮੇਰਾ ਮਰ ਗਿਆ, ਮਕਾਨ ਪੂਰੀ ਟਰਾ ਨੀ ਸੀ ਭਾਂਡਿਆਂ ਦੀ, ਕੋਈ ਐਸੇ ਦੋ ਦੇਜ ਕੇ ਹੋਣੇ ਨੇ, ਹੋਰ ਕੋਈ ਸ਼ਹਿਰ ਜਾਂ ਉਹ ਮੁੰਡਾ ਹੁਣ ਆਇਆ ਉਹ ਵੀ ਭਾਂਡੇ ਹੋਣਗੇ, ਉਹਦੀ ਸ਼ਾਦੀ ਹੁਣ ਹੋਈ ਹੈ, ਪੂਰੀ ਟਰਾਲੀ ਉਹ ਲੁੱਟ ਕੇ ਲੈ ਗਿਆ। ਇੱਥੇ ਰੌਣਕਾਂ ਲੱਗੀਆਂ ਹੁੰਦੀਆਂ, ਮਜਲਸਾਂ ਕਰਾਉਣੀਆਂ, ਚੌਲ ਪਕਾਉਣੇ, ਚਾਵਾਂ ਪੱਕਣੀਆਂ। ਹੁਣ ਉਹਦੇ ਬਾਅਦ ਬਲਬਲ ਬਲ ਉਂਝ ਵੀ ਘਰ ਵਸਦਾ ਸੀ, ਮਾਮੀ ਬੈਠੀ ਹੋਈ, ਮਾਸੀ ਬੈਠੀ, ਚਾਵਾਂ ਪੱਕਦੀਆਂ, ਰੋਟੀਆਂ ਪੱਕਦੀਆਂ, ਨਾ ਉਹ ਰੌਣਕਾਂ ਰਹੀਆਂ, ਨਾ ਉਹ ਜੀ ਰਹੇ, ਪਾਗਲ ਤੇ ਮੈਂ ਆਪੇ ਹੋ ਗਿਆ। ਟੱਬਰ ਮਰ ਗਿਆ, ਪੁੱਤਰ ਮਰ ਗਿਆ, ਘਰ ਉਜੜ ਗਿਆ, ਸਿਰਫ ਪੁੱਤਰ ਇੰਨੀ ਗੱਲ ਹੈ ਕਿ ਮੇਰਾ ਦਿਮਾਗ ਸਹੀ ਹੈ, ਪਾਗਲ ਮੈਂ ਹੋ ਗਿਆ, ਜਿਹਦਾ ਰਵੇ ਕੁਝ ਨਾ ਪਾਗਲ ਹੀ ਹੋ ਸਕਦਾ। ਅੱਲਾ ਦਾ ਸ਼ੁਕਰ ਇਹ ਮੈਂ ਗੱਲ ਕਰਦਾ, ਅੱਲਾ ਦੇ ਨਮਾਜ਼ ਪੜ੍ਹ ਕੇ ਮੰਗਦਾ ਦੁਆ ਕਿ ਅੱਲਾ ਪਾਗ ਇੰਨੀ ਕੁ ਗੱਲ ਕਰੀ ਕਿ ਮੇਰਾ ਦਿਮਾਗ ਸਹੀ ਰਵੇ, ਤੇ ਮੈਨੂੰ ਸਾਂਭਣਾ ਕਿਸੇ ਨੇ। ਇਸ ਤਰ੍ਹਾਂ ਮੇਰਾ ਟੱਬਰ ਮਰ ਗਿਆ ਨਾ, ਅਟੈਕ ਹੋਇਆ ਉਸਨੂੰ, ਦੋ ਵਾਰ ਹੋਇਆ ਤੇ ਤੀਸਰੇ ਅਟੈਕ ਮਰ ਗਈ ਸੀ। ਤੇ ਉਸ ਇਹ ਗੱਲ ਆਖੀ ਜਿਸ ਤਰ੍ਹਾਂ ਵਕਤ ਪੂਰਾ ਹੋਇਆ ਕਰ ਲਈ, ਤੇ ਉਹ ਹੁਣ ਮੈਂ ਦਿੰਦੇ ਨੇ ਬੱਚੇ ਖਰਚਾ, ਮੈਂ ਸਾਰਿਆਂ ਨੇ ਮੋਨ ਚ ਮਾਂ ਮਰ ਗਈ ਨਾ, ਮੇਰੇ ਕੋਲ ਆਜਾ, ਮੇਰੇ ਕੋਲ ਮੈਂ ਕਿਸੇ ਕੋਲ ਵੀ ਨਹੀਂ ਗਿਆ, ਤੇ ਨਾ ਮੈਂ ਕਿਸੇ ਕੋਲ ਜਾਣਾ ਹੀ ਆ। ਤੇ ਮੇਰੀ 90 ਸਾਲ ਤੱਕ ਉਮਰ ਹੈ, ਹੁਣ ਤੁਸੀਂ ਆਪ ਹਿਸਾਬ ਲਾ ਲਿਓ ਕਿ 47 ਤੇ ਹੁਣ ਕੀ ਸਨ ਹੈ, ਮੇਰੀ ਉਮਰ ਦਾ ਤੁਹਾਨੂੰ ਪਤਾ ਲੱਗ ਜਾਏਗਾ। 2018 71 ਸਾਲ ਹੋ ਗਏ ਨਾ 47 ਨੂੰ, ਤੇ 47 ਮੇਰੀ 14 ਸਾਲ ਉਮਰ ਲਿਖ ਲਓ, ਕਿੰਨੀ ਬਣਦੀ, 10 81 4 85 ਸਾਲ ਉਮਰ ਬਣਦੀ ਪਈ ਤੁਹਾਡੀ, 85 ਸਾਲ ਬਣ ਗਿਆ, 85 ਸਾਲ 14 ਸਾਲ ਤੋਂ 85 ਸਾਲ ਬੜੀ ਉਮਰ ਤੇ ਨਹੀਂ, ਬੜੀ ਉਮਰ ਹੈ ਮਾਸ਼ਾਅੱਲਾ। ਤੇ ਹੁਣ ਜਿਹੜੀ ਮੇਰੀ ਪੋਜੀਸ਼ਨ ਇਹ ਹੈ ਕਿ ਕੋਈ ਕਹਿੰਦਾ ਮੇਰੇ ਕੋਲ ਜਾਂ ਕੋਈ ਮੇਰੇ ਕੋਲ, ਮੈਂ ਕਿਸੇ ਕੋਲ ਨਹੀਂ ਪੁੱਤਰ ਜਾਂਦਾ, ਠੀਕ ਹੈ ਖਰਚਾ ਦਿੰਦੇ, ਰੋਟੀ ਦੇ ਛੱਡਦੇ, ਖਾ ਛੱਡਦਾ, ਜਾਂਦਾ ਮੈਂ ਕਿਸੇ ਕੋਲ ਨਹੀਂ। ਮੌਜਾਂ ਲੱਗੀਆਂ ਹਾਲੇ ਨੂੰ ਮਾਸਰ ਬਣਾਉਣੀ, ਅੱਜ ਕੱਲ੍ਹ ਦੀਆਂ ਜਿਹੜੇ ਨੋਵਾਂ ਨਾ, ਮੈਂ ਤੁਹਾਨੂੰ ਦੱਸਾਂ ਪਤਾ ਕੀ ਜਾਂਦੀਆਂ ਨੇ, ਅੱਜ ਆਪਣੀ ਸਾਨੂੰ ਵੱਖਰੀ ਮੁਸੀਬਤ ਪੈ ਗਈ, ਇਸ ਵਾਸਤੇ ਮੈਂ ਨਹੀਂ ਜਾਂਦਾ। ਅੱਲਾ ਤਾਲਾ ਉਹਨਾਂ ਨੂੰ ਹਦਾਇਤ ਦੇ, ਬਜ਼ੁਰਗਾਂ ਦੀ ਕਦਰ ਕਰਨ, ਸਾਡੀ ਉਹਨਾਂ ਦੀ ਮੌਜ,
ਅੱਛਾ ਚਲੋ ਆਖਰੀ ਗੱਲ ਮੈਂ ਤੁਹਾਡੇ ਨਾਲ ਕਰਦਾ ਜਾਵਾਂ, ਮੈਨੂੰ ਤੁਸੀਂ ਇਹ ਦੱਸੋ ਖਵਾਬ ਦੇ ਵਿੱਚ ਕਿੰਨੀ ਵਾਰੀ ਗਏ ਆਪਣੇ ਪਿੰਡ ਤੁਸੀਂ? ਖਵਾਬ ਦੇ ਵਿੱਚ ਕਿੰਨੀ ਵਾਰੀ ਗਏ ਆਪਣਾ ਪਿੰਡ ਵੇਖਣ? ਇੱਕ ਵਾਰੀ ਵੀ ਨਹੀਂ। ਇੱਕ ਵਾਰੀ ਵੀ ਨਹੀਂ? ਖਵਾਬ ਨਹੀਂ ਆਈ? ਨਹੀਂ। ਅੱਛਾ ਜੀ, ਝੂਠ ਹੈ? ਝੂਠ ਨਹੀਂ, ਬਿਲਕੁਲ ਠੀਕ ਗੱਲ ਹੈ, ਜਿਹੜੀ ਗੱਲ ਸੱਚੀ ਹੈ ਨਾ। ਸਾਡੀ ਫਿਕਰ ਦੇ ਵਿੱਚ ਝੂਠੇ ਦੇ ਲਾਂਤ ਭੇਜਦੇ ਜੀ ਜੀ, ਸਾਡੀ ਫਿਕਰ ਦੇ ਵਿੱਚ ਝੂਠੇ ਦੇ ਲਾਂਤ ਭਰਦੇ, ਭਾਵੇਂ ਪਿਓ ਹੋਵੇ ਤੇ ਮਾਂ ਹੋਵੇ, ਮੈਂ ਨਹੀਂ ਗਿਆ। ਬਾਬਾ ਜੀ ਕੋਈ ਵੀ ਫਿਕਾ ਹੈ ਝੂਠੇ ਤੇ ਲਾਣਾ ਦੀ ਅੱਲਾ ਜੀ, ਬਿਲਕੁਲ ਮੈਂ ਕਹਿ ਰਿਹਾ ਕੋਈ ਵੀ ਫਿਕਾ ਹੈ ਤੇ ਝੂਠੇ ਤੇ ਲਾਣਾ ਦੀ ਹੈ, ਝੂਠੇ ਤੇ ਲਾਣਾ। ਹਾਂਜੀ, ਨਹੀਂ ਝੂਠ ਬੋਲਦੇ ਆ ਨਾ। ਅੱਛਾ, ਬਹਾਦਰੀ ਨਾਲ ਵੀ ਲੋਕ ਝੂਠ ਬੋਲਦੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਝੂਠੇ ਦੀ ਉਂਝੀ ਲਾਂਤ ਹੈ। ਸਹੀ, ਇਹ ਮੈਂ ਤੁਹਾਨੂੰ ਦੱਸਿਆ ਪਿੰਡ ਨਹੀਂ ਗਏ, ਪਿੰਡ ਨਹੀਂ ਵੇਖਿਆ, ਸਹੀ, ਨਾ ਕਸਬਾ ਵੇਖਿਆ ਨਾ ਪਿੰਡ ਵੇਖਿਆ। ਸਹੀ, ਅੱਜ ਤੁਹਾਨੂੰ ਆਪਣਾ ਵੀਜ਼ਾ ਤੁਹਾਡਾ ਤੁਹਾਨੂੰ ਮਿਲ ਜਾਏ ਜਾਂ ਤੁਹਾਨੂੰ ਕਹਿ ਦਿੱਤਾ ਜਾਏ ਤੇ ਤੁਸੀਂ ਆਪਣਾ ਪਿੰਡ ਪਹੁੰਚ ਜਾਓਗੇ, ਸੁਝਾਣ ਲੋਗੇ? ਚਲੋ ਇੱਕ ਵੱਖਰੀ ਗੱਲ, ਅੱਲਾ ਤਾਲਾ ਦੀ ਜ਼ਾਤ ਨੇ ਤੁਹਾਡੇ ਕੋਲ ਤੁਹਾਡੀ ਗੱਲ ਕੀਤੀ, ਮੈਂ ਸਮਝ ਗਿਆ। ਹਾਂਜੀ, ਹੁਣ ਇਹ ਹੀ ਹੈ ਨਾ ਕਿ ਬੱਚੇ ਮੈਨੂੰ ਖੜ ਸਕਦੇ ਨਾ, ਇਹ ਬੱਚਿਆਂ ਨੂੰ ਪਤਾ ਨੀ ਸਾਡਾ ਪਿੰਡ ਕਿਹੜਾ, ਸਾਡਾ ਘਰ ਕਿਹੜਾ, ਇਹਦੇ ਪਦਾਇਸ਼ ਇੱਥੇ ਦੀ ਹੈ, ਸਾਡੇ ਪਿਛਲੇ ਤਾਏ ਚਾਚੇ ਜਿਹੜੇ ਮਰ ਗਏ ਸਾਰੇ। ਕਦੇ ਤੁਹਾਨੂੰ ਕਿਸੇ ਤੁਹਾਡੇ ਬੱਚੇ ਨੇ ਪੁੱਛਿਆ ਨੀ ਕਿ ਅਬੂ ਜੀ ਅਸੀਂ ਸਾਡਾ ਪਿਛਲਾ ਇਲਾਕਾ ਕਿਹੜਾ ਸੀ, ਸਾਡੇ ਪਿਓ ਦਾਦਾ? ਕਦੀ ਕਿਸੇ ਬੱਚੇ ਨੇ ਸਵਾਲ ਨੀ ਕੀਤਾ? ਪੁੱਛਦੇ ਰਹਿੰਦਾ, ਦੱਸੀ ਦਾ ਜਿਦਾ ਤੁਹਾਨੂੰ ਗੱਲ ਦੱਸੀ ਜੀ ਜੀ ਜੀ। ਅੱਛਾ, ਪੁੱਛਦੇ ਆਏ ਨੇ ਤੁਸੀਂ? ਤੁਸੀਂ ਜਿਦਾ ਬਈ ਗੁਰਦਾਸਪੁਰ ਦੀ, ਮੇਰੇ ਪਿੰਡ ਬਾਪ ਦਾ ਜਿਹੜਾ ਸ਼ਹੀਦ ਪਿੰਡ ਸੀ ਉਹ ਫੇਰੀ ਚੋਚੀ ਸੀ, ਤੇ ਵਿਆਹਿਆ ਕਸਬਾ ਕਾਨ ਵੀ ਇਸੇ ਘਰ ਜਵਾਈ ਰਿਹਾ। ਮੇਰੇ ਨਾਨੇ ਦੀਆਂ ਦੋ ਬੇਟੀਆਂ, ਸਾਰੀਆਂ ਮਾਂ ਪਿਓ ਦੱਸ ਹੀ ਦਿੰਦਾ ਨਾ। ਪਹਿਲੀ ਬੇਟੀ ਜਿਹੜੀ ਮੇਰੇ ਨਾਨੀ ਦੀ ਉਹ ਫੌਤ ਹੋ ਗਈ, ਦੂਜੀ ਇਹਨੂੰ ਦੇ ਦਿੱਤੀ, ਉਹ ਫਿਰ ਉੱਥੇ ਰਹਿ ਪਿਆ, ਘਰ ਜਵਾਈ ਰੱਖ ਲਿਆ। ਨਾਨੀ ਸਾਡੀ ਸੀ, ਉਹ ਸਾਡੇ ਨਾਲ ਹੀ ਇੱਥੇ ਆ ਕੇ ਫੌਤ ਹੋਈ ਹੈ। ਉਹਦੇ ਭਤਰੀਏ ਵੀ ਸੀ, ਭੈਣ ਵੀ ਸੀ, ਭਣੇਵੇਂ ਵੀ ਸੀ, ਉਹ ਕਿਸੇ ਕੋਲ ਨਹੀਂ ਗਈ। ਸਹੀ ਸਹੀ, ਇੱਥੇ ਤੁਸੀਂ ਗੰਜਿਆਂ ਲਈ ਆ ਕੇ ਇਸ ਵੇਲੇ ਤੁਸੀਂ ਬੈਠੇ ਹੋ ਪਿੰਡ ਗੰਜਿਆਂ ਵਾਲੀ, ਇਹੀ ਨਾਂ ਹੈ ਜੀ? ਗੰਜਿਆਂ ਕਲਾਮ, ਜ਼ਿਲ੍ਹਾ ਗੰਜਿਆਂ ਦੀ ਕਲਾਮ ਹੈ, ਜ਼ਿਲ੍ਹਾ ਸਿਆਲਕੋਟ ਤੇ ਤਹਿਸੀਲ ਸਮੜਿਆਲ ਦੇ ਵਿੱਚ ਆਉਂਦਾ ਹੈ, ਬਿਲਕੁਲ ਠੀਕ ਹੈ। ਇੱਥੇ ਆ ਕੇ ਤੁਸੀਂ ਕੀ ਸੁਣਿਆ, ਜਿਹੜੇ ਇੱਥੋਂ ਦੇ ਜੱਦੀ ਬਜ਼ੁਰਗ ਸਨ, ਕਿਹਾ ਇਸ ਪਿੰਡ ਦੇ ਵਿੱਚ ਕਿਹੜੇ ਲੋਕ ਵਾਸ ਸਨ 47 ਤੋਂ ਪਹਿਲੇ, ਸਿੱਖ ਜਾਂ ਹਿੰਦੂ? ਇਹਨਾਂ ਦੇ ਵਿੱਚ ਆਵਾਜ਼ ਜਿਹੜੇ ਸੀ ਨਾ ਉਹ ਸਿੱਖ ਹੀ, ਸਿੱਖ ਸਨ, ਮੁਸਲਮਾਨ ਵੀ ਇੱਥੇ ਖੂਹ ਸੀ, ਉਹਦੇ ਖੂਹ ਕੋਈ ਨਾ। ਅੱਛਾ, ਇਹ ਖੂਹ ਸੀ ਉਦੋਂ, ਕਿਤੇ ਕਿਤੇ ਨਾਂ ਤੇ ਬੋਲਿਆ ਜਾਂਦਾ ਸੀ ਖੂਹ ਇਸ ਗੰਜਿਆਣੀ ਪਿੰਡ ਦੇ ਵਿੱਚ, ਤੁਹਾਨੂੰ ਕੁਝ ਇੱਥੇ ਬਾਬੇ ਵਾਲਾ, ਦਰਬਾਰ ਦੇ ਕੋਲ ਦਰਸ਼ਨ ਵਾਲਾ, ਅੱਛਾ, ਇਹ ਸਦੋ ਵਾਣਾ, ਇਹ ਬਿੱਦੂ ਵਾਣਾ, ਵਾਹ ਜੀ ਵਾਹ, ਹਾਂਜੀ, ਉਹ ਡਾਸਕਿਆਂ ਵਾਲਾ, ਅੱਛਾ, ਉਹ ਵੱਡਾ ਖੂਹ, ਹਾਂਜੀ, ਤੇ ਇਹ ਵੀ ਤੁਹਾਨੂੰ ਪਤਾ ਹੈਗਾ ਬਜ਼ੁਰਗਾਂ ਕੋਲ, ਤੁਹਾਨੂੰ ਸੁਣਿਆ ਹੈਗਾ ਕਿੱਥੇ ਲੰਬੜਦਾਰ ਕਿਹੜੇ ਹੁੰਦੇ ਸਨ ਆਪਸ ਵਿੱਚ, ਬਾਬੇ ਬੈਠੇ ਹੁੰਦੇ ਨੇ ਗੱਲ ਕਰ, ਜਿਹੜੇ ਇੱਧਰ ਦੇ ਰਹਿਣ ਵਾਲੇ ਸੀ, ਹਾਂ, ਸਰਦਾਰ, ਦੀਵਾਨ, ਅੱਛਾ, ਦੀਵਾਨ ਸਿੰਘ, ਦੀਵਾਨ ਸਿੰਘ ਨਹੀਂ ਨਹੀਂ, ਇਹ ਮੁਸਲਮਾਨ ਹੈ, 47 ਦੇ ਵਿੱਚ, ਉਹਨਾਂ ਦਾ ਨਹੀਂ ਪਤਾ, ਮੈਂ ਮੁਸਲਮਾਨ ਵੀ ਤੁਹਾਨੂੰ ਦੱਸਦਾ, ਆ ਕੇ ਜਿਹੜੇ ਅਸੀਂ ਵੇਖੇ ਨਾ, ਜਿਹੜੇ ਤੁਸੀਂ 47 ਤੋਂ ਬਾਅਦ ਇੱਥੇ ਆ ਕੇ ਵੇਖੇ ਨੇ, ਦੀਵਾਨ ਸੀ ਇੱਕ, ਬਾਬਾ ਦੀਵਾਨ, ਮੁਸਲਮਾਨ, ਦੀਵਾਨ, ਸਰਦਾਰ, ਅੱਛਾ ਅੱਛਾ, ਇੱਕ ਦੀਨਦਾਰ ਹੋਇਆ ਸੀ, ਉਹਦਾ ਗੁਲਾਮ ਅਹਿਮਦ ਸੀ ਨਾ, ਆ ਕੇ ਸਾ ਵੇਖੇ ਨਾ, ਗੁਲਾਮ ਅਹਿਮਦ, ਸਰਦਾਰ, ਦੀਵਾਨ, ਉਦੋਂ ਪਿੰਡ ਪੂਰਾ ਹੀ 47 ਵੇਲੇ ਗੰਜਿਆਂ ਦਾ, ਉਹਦੇ ਪੁੱਤਰ ਮੇਰੀ ਅੱਖਾਂ ਦੇ ਬਾਅਦ ਦੱਸਦੇ ਸ਼ਹਿਰ ਬਣ ਗਿਆ ਜਦੋਂ ਅਸੀਂ ਆਏ ਆ ਨਾ, ਇੰਜ ਸੀ ਕੱਚਾ ਪਿੰਡ, ਥੋੜੇ ਗੋਲ ਇੰਜ ਕਰਕੇ, ਉਹਦੇ ਕੋਠੀਆਂ ਬਣ ਗਈਆਂ, ਦੱਸਦੇ ਕਾਈ ਚੱਕ ਨੂੰ ਪਹੁੰਚ ਗਿਆ, ਉਦੋਂ ਰਾਪੁਰ ਨੂੰ ਪਹੁੰਚ ਗਿਆ, ਇੰਜ ਕਰਕੇ ਗੋਲ ਜਿਹਾ ਪਿੰਡ ਛੋਟਾ ਜਿਹਾ ਸੀ, ਕੱਚਾ ਪਿੰਡ ਸੀ, ਤੇ ਇਹ ਲੰਬੜਦਾਰ ਇਹ ਵੇਖੇ ਨੇ ਮੁਸਲਮਾਨ ਆ ਕੇ, ਦੀਵਾਨ, ਸਰਦਾਰਾ, ਗੁਲਾਮ ਅਹਿਮਦ, ਇਹ ਲੰਬੜਦਾਰ ਸੀ ਇੱਥੇ ਮੁਸਲਮਾਨ। ਠੀਕ ਹੈ ਬਾਬਾ ਜੀ, ਬਹੁਤ ਸੋਹਣੀਆਂ ਗੱਲਾਂ ਤੁਸੀਂ ਕੀਤੀਆਂ ਉਸ ਦੌਰ ਦੀਆਂ, ਆਪਣੇ ਪਿੰਡ ਬਾਰੇ ਸਾਨੂੰ ਦੱਸਿਆ, ਗੁਰਦਾਸਪੁਰ ਦਾ ਜਿਹੜਾ ਪਿੰਡ ਸੀ, ਤੇ ਅਸੀਂ ਤੁਹਾਡੇ ਲਈ ਦੁਆ ਗੋਵਾਂ, ਤੁਹਾਡੇ ਤੇ ਫਜ਼ਲ ਕਰੇ, ਉਹ ਮੇਰੇ ਵਾਸਤੇ ਦੁਆ ਇਹ ਕਰੋ ਜੀ ਜੀ, ਕਿ ਮੇਰਾ ਪੈਂਡਾ ਮੁੱਕ ਜੇ, ਅੱਲਾ ਤਾਲਾ ਰਹਿਮ ਕਰੇ। ਵੇਖੋ ਜੀ, ਜਾਣਾ ਤੇ ਹੈ ਜੀ, ਮੌਤ ਤੇ ਬਾਰਾ ਹੱਕ ਏ, ਪਰ ਜਾਣਾ ਆਪਣੇ ਟਾਈਮ ਨਾਲ ਹੀ, ਪੁੱਤਰ ਮੈਂ ਮਜਬੂਰ ਬੜਾ ਹੈ, ਇੱਕ ਤੇ ਮੇਰੀਆਂ ਅੱਖਾਂ ਬੰਦ ਹੋ ਗਈਆਂ, ਅਗਰ ਮੇਰੀ ਅੱਖਾਂ ਨਾ ਹੁੰਦੀਆਂ ਬੰਦ, ਤੇ ਮੈਂ ਅਜੇ ਮੈਨੂੰ ਖੈਰ ਸਕਦਾ, ਮਜਬੂਰੀ ਮੈਨੂੰ ਇਹ ਹੈ ਕਿ ਮੇਰੀਆਂ ਅੱਖਾਂ ਬੰਦ ਨੇ, ਇਹ ਅੱਲਾ ਦਾ ਕਾਨੂੰਨ ਬਾਜੀ ਹੈ ਜੇ, ਤੈਨੂੰ ਮੈਂ ਦੱਸਦਾ, ਇਹ ਤੁਹਾਨੂੰ ਸੋਟੀ ਫੜ ਕੇ ਟੋਰ ਦੇਣਾ, ਉਹ ਹਰੇ ਤੁਸੀਂ ਬੋਰਡ ਦੇਖਿਆ ਕਿ ਨਹੀਂ,
پنڈ چ گلی پی گئی میں اتنے بھی ٹور جانا اس پاس بھی ٹور جانا اس پاس بغیر بچے تو یہ اللہ کی گل ان باجی ہے کہ وہ میں اکھا نہ ویکیا نا اے کونا آ گیا اے وہنی آ گئی اے تو ایجے نو پرتنا اے تو ایجے نو پرتنا ہاں جی میں پھر ٹور لینا ایسے میں کچھ ہی ہوں بہنا میں پھردا ہی رہنا میرا پنڈ پنڈے پنڈے پتریے بھی میں کدی کسی کے گھر نہیں گیا جایا کرو جایا کرو کچھ نہیں ہوں چاہ پی آ گیا میری ماں اس میں یہ گل آخری سی منجی مکان کوٹھی بھی بنائی نا کوٹھی چوک صاحب نے کھچ لا کے دیکھ دیں کھڑ گئی میرے بچے کہ ابا جی اتنے نام صاحب پتا نہیں کہڑے گور نہ دیکھو نا کھڑ گئی وہ کہتے تھی نہ سونا کرو نہ بیاہ کرو سارا دن نہ بیاہ کرو جیڑی نا ماں وہ کہتی تیرا کڑم نہیں تیرے گھر میری تائے کی دھی سی اچھی تیرا پنویا میں میرے کو رہا رات میں کچھ ہوں میں پتر جی سارا دن میں کوئی سنا روٹی شوٹی بھی چاہ پانی بھی دیں چل ہر ویل بیلنا دیں نا کر گیا سوندا میرے نال گھر گیا کہ ایتھے نہ تھلے آ کے نہ مر جائیں یہ سارے پنےوی پتری تام نے یہ بہت میرے کر دے ماں جی نا اپنے نوہن جیل میں جا سی پیسہ میں مجھے کرو بستر کر دو اپنا سلانا دو بڑی سیوا کر دے ہوں شام کی نماز میں پڑھ لینی ہے ایتھے ہی چادر موڑے تو رکھنی تو اپنے ٹبر نو کہنا کہ تو تے مر کے گھر چڈیا میں جینے چڑ دیتا سارا دن میں پھردا رہندا میں گھر نہیں رہندا سارا میرا دل ہی نہیں لگتا کہ شام نے نماز پڑھنی شام دی نماز پڑھ کے موڑے انہاں دے گھر ٹر جانا انہاں دا بھلا ہوئے انہاں دیاں جنانیاں نے پرجائی منجی ڈائی ہونی سلانا رکھے ہونا لو جی ماسٹر جی ایسے بہ جاؤ چاہ پی لو روٹی کھانی کھایا کھایا جی چاہ پی لے بڑی ہیلپ کر دے بڑے چنگے نا پھر رکھو بولیا کر بولتا کیوں نہیں کچھ کچھ رہا کر وقت پورا ہوں جا میں دسنا موت وقت نہ ہی آنی ہے پر گل اس طرح پینڈا مک جائے پوچھا تو چنگا کٹنا ہی کٹنا جن پہلے میری اپنی کوئی بھی بندہ ہو اپنی حکومت ہوئے کچھ اور ہوں جدو کسی بھی حکومت چلے جائے پھر کچھ اور ہوں پھر وہ بادشاہ نہیں رہتی صحیح بابا جی اوکے جی اللہ حافظ